ये वो छज्जे पे बैठी हुई है, उसको छत पर से गिर गई। छज्जे पे बैठी हुई है, उसको दिखा देख रहे हैं वो। पकड़ रहे, देखो देखे ना, है ना सीन। कहाँ सरदार ने पकड़ ली तो कूद गई थी, देखो करा ना एकदम झटके से, भगते के साथ ही पकड़ ले, कूदी एकदम। क्यों पकड़ कूद रही है? अरे भैया डॉक्टर साहब इधर दे, अभी आए थे जो। हाँ पता नहीं दिमाग से क्या है क्या नहीं है, जो कि वाहिगुरु जी का खालसा, वाहिगुरु जी की फतेह। संगत जी, लगातार पिछले कुछ घंटिया तो कह लीए, पिछले 24 घंटे तो देखा जा रहा है सोशल मीडिया के उत्ते एक वीडियो वायरल हो रही है, जिदे विचकार एक यूनिवर्सिटी के विचकार एक कुड़ी सुसाइड करन दे लई एक बिल्डिंग की छत उत्ते बैठी हैगी है, तो सारी दुनिया उत्ते तमाशा देख रही है, मगर अचानक पिछों दी गुरसिख नौजवान आता है तो उस कुड़ी की बांह फड़ के उसकी जान बचा लैंदा है। अगर असी सोशल मीडिया की गल करिए, लगातार असी देखते हैं गए कि सोशल मीडिया के उत्ते कभी ना कभी सिखा की ही बेपती की ही वीडियो आँदी, कभी कोई सिखा नूं मारिया हुंदा, मगर इहो जी वीडियो साडे कौम नूं और पूरे वर्ल्ड के सिखा नूं एक सकून देंदियां ने, जदों एक सब सूरत गुरसिख नौजवान जदों किसी की माँ धी की इज्जत बचाता या उसकी जिंदगी बचाता है, तो एक सिखा दे लई एक बड़ा प्राउड मूवमेंट हुंदा है। साडे नाल भी अज उंझे हैगा सरदार मनजोत सिंह, जिहड़े साडे नाल जुड़े ने। सारी गलबात असी इहनां नाल करने आ, गल दी शुरुआत फतेह दी सान तों करने आ। मनजोत सिंह जी, वाहिगुरू जी का खालसा वाहेगुरु जी की फतेह। मनजोत सिंह जी, जिस तरीके नाल तुहाडी वीडियो वायरल हुई है, की मसला सी, किथे दी वीडियो हैगी सी, तुसी उत्थे की कर रहे सी, सारा की इशू सी? वीडियो सर शारदा यूनिवर्सिटी दी है, शारदा यूनिवर्सिटी दे कैंपस दे अंदर शारदा हॉस्पिटल नाल ही है, ते उत्थे यूनिवर्सिटी नूं ते हॉस्पिटल नूं जोड़दा एक ब्रिज है। अब आ घटना उस ब्रिज दी है, एक्चुअली यूनिवर्सिटी दा जिहड़ा हॉस्पिटल उस दे 6th फ्लोर ते कंटीन है, ते आपां अपने दोस्तां नाल उत्थे जा रहे सी, तो 6th फ्लोर से मैं 4th फ्लोर से पुजा से मैं शोर शराबे की आवाज़ आई। जो आवाज़ आई तो मैं खिड़की तो थले देखता, तो उत्थे ब्रिज के उपर एक कुड़ी बैठी है जिहड़ा छाल मारन की कोशिश कर रही है, सुसाइड करन की अटैम्प्ट कर रही है। तो आज देखते हुए मैं फटाफट उधर दौड़ के तो थले पुजा 1st फ्लोर से, ब्रिज के उपर मैं पुजा तो वो कुड़ी किसी को अपने कोल नहीं आन दे रही थी, क्योंकि वो कह रही थी जे कोई मेरे कोल आता तो मैं जंप कर दूंगी। आज देख के उत्थे कोई भी उसके नेड़े जाने की हिम्मत नहीं कर रहा है, तो काफ़ी लोग उत्थे उसनू प्रेशराइज कर रहे थे कि तू इदा ना कर, तेनू होया कि, उसनू पूछ रहे थे। मैं भी उसनू कई बार पूछा कि तेनू गल की है, उसने मैंने कुछ नहीं किया सिवाय अपना सिर हिलाया कि हाँ, बस वो कुछ भी नहीं कह रही थी। उत्थे लोग बहुत ज़्यादा उसनू प्रेशराइज कर रहे थे, इदा देखते देखते सारे शारदा की सिक्योरिटी वगैरह सब इकट्ठे हो गए, लेकिन कोई भी उसके नाल अटैम्प्ट नहीं कर सकता उसनू पकड़न दा, क्योंकि वो सिचुएशन ही ऐसी सी कि वो बिल्कुल ऑन द पीक सी कि वो कूद जंप कर जाएगी। लेकिन एक टाइम ऐसा आया कि मैंने थोड़ा जहा मौका मिलया, तो मैं उस रेलिंग के थले निकल के उधर गया, तो उत्थे जाके लोगों ने उसके नाल गलबात करनी शुरू की, जो थोड़ी जी कंफर्टेबल होगी, थोड़ा जहा काम हुई, उसने लोगों नाल गलबात करनी शुरू की। तो आई देखते हुए जो उसकी नज़र मेरे तो हटी, तो मैं उत्थे अप्रोच किया, उसनू पकड़ लिया, करके उसे बचे। मनजोत जी, अगर असं गल करते हैं कि जो तुम दस कि तुम उत्थे, तो तुम उत्थे स्टूडेंट है कि, तो कुड़ी भी उत्थे दी स्टूडेंट है? सर मैं उत्थे बीटेक कर रहा फाइनल ईयर, लेकिन वो कुड़ी उत्थे दी स्टूडेंट नहीं, वो कुड़ी उत्थे एडमिट सी या उसकी मदर एडमिट सी। जिस बात जिस वे उस कुड़ी ने गलबात की, तो तुम उस वे दिल से ख्याल आया कि भी मैं इस कुड़ी की जिंदगी बचानी है, या क्योंकि जिस तरीके दस रहे हो कि तुम ग्रिल टप के उत्थे आए, तो नैचुरली गल दिमाग के अंदर बड़े सवाल उठ रहे हैं भी किस तरीके आप इस कुड़ी को समझाइए या इनू किवें कैप्चर करिए, उस वे की चल रहा है तुहाडे दिमाग? सर पहले तो मैं उसनू समझाने की पूरी कोशिश की, मैं पूरी कोशिश की कि मेरे गलों नाल उसनू कुछ ऐसा फील होए, कंफर्ट फील होए, जिस नाल उतर के आप ही आ जाए, क्योंकि अगर मैं पहले ही आ सोचता कि मैं उतर के सीधा इंस्टेंट जंप करा उसके उपर, लेकिन वो कुड़ी ने जंप कर जाना से, इस नाल बहुत नुकसान हो जाना से। लेकिन पहले असी ट्राई किया कि उस नाल गल करिए, उसनू थोड़ा शांत करने की कोशिश की, लेकिन जब वो शांत हो गई उस तो बाद में थले उतरिया, उस तो बाद में उत्थे देखिया कि उत्थे किन्नी स्पेस है, किन्ना उत्थे मैनू एरिया मिलेगा अपने आप नू स्टेबल रखने वास्ते, ताकि मैं उस दिन उपर ग्रिप अच्छी पकड़ सकां। सारे डिसीजन तुसी उसी वेले ऑन द स्पॉट? हाँ जी सर, उत्थे ही लेते हैं।
ਸੰਗਤ ਜੀ ਇੱਥੇ ਇੱਕ ਗੱਲ ਨੋਟ ਕਰਨ ਵਾਲੀ ਹੈ, ਜਿਵੇਂ ਸਾਡੇ ਸੁਵੀਰ ਨੇ ਗੱਲ ਕੀਤੀ ਕਿ ਬੀਟੈਕ ਦੇ ਸਟੂਡੈਂਟ ਹੈਗੇ ਨੇ ਗ੍ਰੇਟਰ ਨੋਇਡਾ, ਆਈ ਥਿੰਕ ਜਿੱਥੇ ਦੀ ਸ਼ਾਰਦਾ ਯੂਨੀਵਰਸਿਟੀ ਹੈ। ਅਗਰ ਮੈਂ ਆਪਣੀ ਗੱਲ ਕਹਾਂ, ਮੈਂ ਆਪਣੇ ਬੇਟੇ ਦੇ ਲਈ ਵੀ ਯੂਨੀਵਰਸਿਟੀ ਦੇ ਅੰਦਰ ਕਾਫੀ ਟਰਾਈਆਂ ਕੀਤੀਆਂ, MIT ਦੀ ਗੱਲ ਕਰ ਲਈ, ਸ਼ਾਰਦਾ ਦੀ ਗੱਲ ਕਰ ਲਈ ਹੈ। ਇਹ ਗੱਲ ਮੈਂ ਐਗਜ਼ਾਮਪਲ ਇਸ ਕਰਕੇ ਦੇ ਰਿਹਾ ਹੈਗਾ ਕਿਉਂਕਿ ਤਕਰੀਬਨ ਅਸੀਂ ਉੱਥੇ ਦੇ ਜਦੋਂ ਸਟੂਡੈਂਟਸ ਨੂੰ ਦੇਖਦੇ ਹਾਂ, ਮਾਫ਼ ਕਰਨਾ, ਜਾਂ ਤਾਂ ਸਾਡੇ ਬੱਚੇ ਪਤਿਤ, ਸਾਡੇ ਜਿਹੜੇ ਸਟੂਡੈਂਟਸ ਹੈਗੇ ਨੇ ਸਿੱਖ ਬੱਚੇ, ਆ ਪਤਿਤ ਹੋ ਜਾਂਦੇ ਨੇ, ਜਾਂ ਮਾਫ਼ ਕਰਨਾ ਜੂੜੀਆਂ ਉਹਨਾਂ ਦੀ ਪਿੱਛੇ ਹੋ ਜਾਂਦੀਆਂ ਨੇ, ਸਿਰ ਦੇ ਉੱਤੇ ਟੋਪੀਆਂ ਆ ਜਾਂਦੀਆਂ ਨੇ, ਅਤੇ ਜਦੋਂ ਪ੍ਰਕਾਸ਼ ਕੀਤਾ ਦਾਲਾ ਦੇਖ ਕੇ ਇੱਕ ਜਿਹੜਾ ਸਕੂਨ ਮਿਲਦਾ ਹੈਗਾ ਨਾ, ਉਹ ਚੀਜ਼ ਅਸੀਂ ਤੁਹਾਨੂੰ ਸਪੈਸ਼ਲੀ ਤੌਰ ਦੇ ਉੱਤੇ ਦਿਖਾ ਰਿਹਾ ਹੈਗਾ ਕਿ ਫਾਈਨਲ ਈਅਰ ਦੱਸ ਰਹੇ, ਮਤਲਬ 3 ਸਾਲ ਤੁਸੀਂ ਸ਼ਾਰਦਾ ਯੂਨੀਵਰਸਿਟੀ 'ਚ ਬਿਤਾਏ ਹੈਗੇ ਨੇ। ਇਸ ਇਸ਼ੂ ਦੇ ਇਲਾਵਾ ਵੀ ਮੈਂ ਤੁਹਾਡੇ ਕੋਲ ਪੁੱਛਾਂਗਾ, ਤਕਰੀਬਨ ਉਸ ਯੂਨੀਵਰਸਿਟੀ ਦੇ ਅੰਦਰ ਕਿੰਨੇ ਸਿੱਖ ਬੱਚੇ ਹੋਣਗੇ? ਸਰ ਗਿਣਤੀ ਦੇ 10 ਤੋਂ 15 ਬੱਚੇ ਹੋਣਗੇ, ਉਸ ਤੋਂ ਜ਼ਿਆਦਾ ਨਹੀਂ। ਸਾਰੇ ਸਾਬਤ ਸੂਰਤ? ਹਾਂਜੀ ਸਰ, ਸਾਬਤ ਸੂਰਤ ਵੀ ਹੈਗੇ ਨੇ। ਤੁਸੀਂ ਪਿੱਛੋਂ ਕਿੱਥੋਂ? ਮੈਂ ਜੰਮੂ ਤੋਂ ਹਾਂ ਸਰ। ਜੰਮੂ ਤੋਂ ਹੈਗੇ ਤਾਂ ਕਹਿ ਸਕਦੇ ਹਾਂ, ਕਿਉਂਕਿ ਜੰਮੂ ਵੀ ਆਪਾਂ ਕਈ ਪ੍ਰੋਗਰਾਮ ਕੀਤੇ ਨੇ, ਜੰਮੂ ਦੇ ਅੰਦਰ ਬੜੀ ਪੱਕੀ ਸਿੱਖੀ ਅਸੀਂ ਕਹਿੰਦੇ ਹੈਗੇ ਹਾਂ, ਜਿਹਨੂੰ ਸਾਡੇ ਵੈਰੀ ਲਵਜ਼ ਵਰਤ ਲੈਂਦੇ ਨੇ ਜੀ, ਕੱਟਰ ਸਿੱਖ, ਕਿਉਂਕਿ ਅੱਜ ਦੀ ਡੇਟ ਵਿੱਚ ਗੁਰੂ ਦੀ ਗੱਲ ਕਰਨਾ, ਕੌਮ ਦੀ ਗੱਲ ਕਰਨਾ, ਅੰਮ੍ਰਿਤ ਦੀ ਗੱਲ ਕਰਨਾ, ਇੱਕ ਟੈਗ ਲੱਗ ਜਾਂਦਾ ਕੱਟਰ ਦਾ, ਅਤੇ ਸਾਨੂੰ ਅਦਾਲਾ ਆਪਣਾ ਪ੍ਰਕਾਸ਼ ਕਰਕੇ ਬੜਾ ਫਖਰ ਮਹਿਸੂਸ ਹੁੰਦਾ ਹੈਗਾ ਕਿ ਹਾਂ ਅਸੀਂ ਕੱਟਰ ਹਾਂ, ਕਿਉਂ ਅਸੀਂ ਗੁਰੂ ਦੀ ਗੱਲ ਕਰਦੇ ਹਾਂ, ਅਸੀਂ ਗੁਰੂ ਦੇ ਪੱਕੇ ਹਾਂ। ਅਤੇ ਮਨਜੋਤ ਸਿੰਘ ਜੀ, ਜਿਸ ਵੇਲੇ ਤੁਸੀਂ ਉਹ ਸੋਚਿਆ, ਬੜਾ ਸਿੱਧਾ ਸਵਾਲ ਮੈਂ ਪੁੱਛਾਂਗਾ, ਉਸ ਵੇਲੇ ਦਿੱਲੀ 'ਚ ਆਇਆ ਕਿ ਇਹ ਜਿਹੜੀ ਕੁੜੀ ਹੈ, ਜਿਹੜੀ ਭੈਣ ਹੈ, ਇਹ ਹਿੰਦੂ ਦੀ ਹੈ, ਮੁਸਲਮਾਨ ਦੀ ਹੈ, ਸਿੱਖ ਦੀ ਹੈ, ਧਰਮ ਦੀ ਗੱਲ ਦਿੱਲੀ 'ਚ ਆਈ? ਮਾਫ਼ ਕਰਨਾ, ਮੈਂ ਸਵਾਲ ਇਸ ਕਰਕੇ ਪੁੱਛ ਰਿਹਾ ਕਿਉਂਕਿ ਅੱਜ ਦੀ ਡੇਟ ਦੇ ਅੰਦਰ ਸੋਸ਼ਲ ਮੀਡੀਆ ਦੀ ਹਰ ਵੀਡੀਓ ਨੂੰ ਇਸੀ ਟੈਗ ਦੇ ਨਾਲ ਐਡ ਕਰ ਦਿੱਤਾ ਜਾਂਦਾ ਜੀ, ਉਹਨੇ ਫਲਾਣੇ ਧਰਮ ਨੇ ਫਲਾਣੇ ਧਰਮ ਨੂੰ ਬਚਾਇਆ, ਜਦਕਿ ਸਾਨੂੰ ਤਾਂ ਗੁਰੂ ਸਾਹਿਬ ਦਾ ਜੋ ਹੁਕਮ ਸੀ ਉਹਦਾ ਤੁਸੀਂ ਪ੍ਰਤੱਖ ਐਗਜ਼ਾਮਪਲ ਦਿੱਤਾ। ਮੇਰਾ ਫਿਰ ਸਵਾਲ ਹੋਈ ਤਾਂ ਉਸ ਵੇਲੇ ਜਦੋਂ ਤੁਸੀਂ ਉਹਦੀ ਜ਼ਿੰਦਗੀ ਬਚਾਉਣ ਦੀ ਸੋਚ ਰਹੇ ਸੀ, ਤੁਹਾਡੇ ਦਿੱਲੀ 'ਚ ਆਇਆ ਕਿ ਉਹ ਕਿਸੇ ਧਰਮ ਦੀ ਹੈ ਜਾਂ ਇੱਕ ਭੈਣ ਦਿਖਾਈ ਦਿੱਤੀ, ਇੱਕ ਜ਼ਿੰਦਗੀ ਦਿਖਾਈ ਦਿੱਤੀ ਜਿਹਨੂੰ ਬਚਾਉਣਾ? ਸਰ ਜੀ, ਮੈਨੂੰ ਬਸ ਆਪਣੀ ਭੈਣ ਦੀ ਤਰ੍ਹਾਂ ਦਿਖਾਈ ਦਿੱਤੀ ਉਹ ਕੁੜੀ, ਮੈਨੂੰ ਕੋਈ ਇਸਦੇ ਨਾਲ ਲੈਣਾ ਦੇਣਾ ਨਹੀਂ ਸੀ ਕਿ ਉਹ ਹਿੰਦੂ ਹੈ, ਉਹ ਸਿੱਖ ਹੈ, ਉਹ ਮੁਸਲਮਾਨ ਹੈ, ਉਹ ਈਸਾਈ ਹੈ, ਮੈਨੂੰ ਇਸਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਸ ਟਾਈਮ ਮੇਰੇ ਦਿਮਾਗ 'ਚ ਬਸ ਆਹੀ ਸੀ, ਇਸ ਕੁੜੀ ਦਾ ਮੈਨੀਪੁਲੇਟ ਕਿਸ ਤਰ੍ਹਾਂ ਕਰਾਂ ਕਿ ਤਾਂ ਕਿ ਇਹ ਮੇਰੀ ਗੱਲ ਸਮਝੇ ਔਰ ਉੱਥੋਂ ਉਤਰ ਕੇ ਆ ਜਾਏ। ਬਸ ਉਸ ਪਰਿਵਾਰ ਨਾਲ ਮੁਲਾਕਾਤ ਕੀਤੀ? ਸਰ ਥੋੜ੍ਹੀ ਜਿਹੀ ਮੁਲਾਕਾਤ ਹੋਈ, ਜ਼ਿਆਦਾ ਦੇਰ ਮੈਂ ਉੱਥੇ ਰੁਕ ਨਹੀਂ ਪਾਇਆ ਕਿਉਂਕਿ ਉੱਥੇ ਸਿਕਿਉਰਿਟੀ ਵਾਲੇ ਸਭ ਆ ਗਏ ਸੀ, ਉਸ ਕੁੜੀ ਨੂੰ ਉਹਨਾਂ ਨੇ ਬਿਲਕੁਲ ਆਪਣੇ ਕੰਫਰਟ ਜ਼ੋਨ 'ਚ ਲਿਆ, ਪਾਣੀ ਵਗੈਰਾ ਦਿੱਤਾ, ਅੱਛੇ ਤਰ੍ਹਾਂ ਉਸਦੀ ਹੋਸਪਿਟੈਲਿਟੀ ਕੀਤੀ, ਉਸਨੂੰ ਅੰਦਰ ਲੈ ਗਏ, ਹੋਸਪਿਟਲ ਡਾਕਟਰਸ ਨੇ ਜਾਂ ਉਸਨੇ ਪੁੱਛਤਾਛ ਕੀਤੀ ਸਾਰੀ, ਅਤੇ ਬਾਕੀ ਮੈਂ ਉੱਥੋਂ ਨਿਕਲ ਆਇਆ ਸੀ। ਫਿਰ ਜਿਸ ਵੇਲੇ ਤੁਸੀਂ ਉਹਦੀ ਜਾਨ ਬਚਾਉਣ ਦੇ ਲਈ ਉਸ ਗ੍ਰੇਲਿੰਗ ਦੀ, ਜਿਵੇਂ ਸੰਗਤ ਜੀ ਅਸੀਂ ਤੁਹਾਨੂੰ ਵੀਡੀਓ ਪਹਿਲੇ ਵੀ ਦਿਖਾ ਚੁੱਕੇ ਹੈਗੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਾਡਾ ਵੀਰ ਬਿਲਕੁਲ ਉਹਦੇ ਕੋਲ ਸਟੈਪ ਬਾਏ ਸਟੈਪ ਇੱਕਦਮ ਝਟਕੇ ਨਾਲ ਫਿਰ ਬਾਅਦ ਹੀ ਚਾਹੁੰਦਾ ਉਹਨਾਂ ਨੂੰ ਪਕੜਨ ਦੇ ਲਈ, ਤਕਰੀਬਨ ਕਿੰਨੇ ਲੋਕ ਤੁਹਾਡੇ ਪਿੱਛੇ ਖੜ੍ਹੇ ਸਨ ਅੰਦਾਜ਼ਨ, ਉਹ ਜਿਹੜੇ ਥੱਲੇ ਖੜ੍ਹੇ ਹੋ ਕੇ ਤਮਾਸ਼ਾ ਦੇਖਦੇ ਸਨ? ਸਰ 50 ਤੋਂ 60 ਬੰਦਾ ਹੋਣਾ ਉੱਥੇ ਥੱਲੇ, ਸਾਰੇ ਮੋਬਾਈਲ ਯੂਜ਼ ਕਰ ਰਹੇ ਸਨ? ਸਰ ਸਾਰੇ ਹੁਣ ਮੈਂ ਥੱਲੇ ਦੇਖਿਆ ਨਹੀਂ ਉਹਨੇ। ਇਹ ਸਵਾਲ ਇਸ ਕਰਕੇ ਆਉਂਦਾ ਕਿਉਂਕਿ ਮਾਫ਼ ਕਰਨਾ, ਤੁਹਾਡੇ ਇਲਾਵਾ ਕਿਸੇ ਨੇ ਕੋਸ਼ਿਸ਼ ਵੀ ਨਹੀਂ ਕੀਤੀ ਕਿ ਇੱਕ ਧੀ ਹੈ, ਇੱਕ ਭੈਣ ਹੈ, ਇੱਕ ਜ਼ਿੰਦਗੀ ਹੈ, ਉਹ ਗਰਕ ਹੋ ਜਾਏਗੀ, ਕਿਉਂਕਿ ਜਿਹੜੇ ਪਰਿਵਾਰ ਦੀ ਬੱਚੀ ਹੈ ਉਹਨਾਂ ਦੇ ਦਿਲ ਦੇ ਉੱਤੇ ਉਸ ਵੇਲੇ ਕੀ ਬੀਤਰੀ ਹੋਏਗੀ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਕਿ ਉਹਨਾਂ ਦੀ ਬੱਚੀ ਸੁਸਾਈਡ ਕਰਨ ਦੇ ਲਈ ਆ, ਕਿਸੇ ਵੀ ਸਿਚੁਏਸ਼ਨ ਵਿੱਚ ਹੈ ਕਿ ਉਹਦੀ ਜ਼ਿੰਦਗੀ ਮੌਤ ਦੇ ਨਾਲ ਇਸ ਵੇਲੇ ਟਾਕਰਾ ਕਰਨ ਜਾ ਰਹੀ ਹੈ ਅਤੇ ਸਾਡੇ ਸੁਵੀਰ ਨੇ ਬਚਾਇਆ? ਅਤੇ ਅਗਰ ਅਸੀਂ ਉਸ ਪਰਿਵਾਰ ਦੀ ਗੱਲ ਕਰੀਏ, ਉਸ ਪਰਿਵਾਰ ਨੇ ਤੁਹਾਨੂੰ ਥੈਂਕਸ ਕੀਤਾ? ਜੀ ਜੀ ਸਰ, ਉਸਦੀ ਮਦਰ ਨੇ ਮੈਨੂੰ ਥੈਂਕਸ ਕੀਤਾ, ਬਸ ਉਸ ਤੋਂ ਬਾਅਦ ਉਹ ਲੋਕ ਉਹਨਾਂ ਡਾਕਟਰਸ ਦੇ ਨਾਲ ਹੀ ਅੰਦਰ ਚਲੇ ਗਏ ਸੀ। ਅਤੇ ਜਿਹੜੇ ਸਟੂਡੈਂਟਸ ਦੀ ਅਸੀਂ ਗੱਲ ਕਰੀਏ, ਤੁਹਾਡੇ ਸਾਥੀ ਨੇ ਜਿਹੜੇ ਕਲਾਸਮੇਟਸ ਹੈਗੇ ਨੇ ਜਾਂ ਪ੍ਰੋਫੈਸਰਸ ਵਗੈਰਾ ਨੇ, ਕੀ ਸਟਾਫ ਦੇ ਵੱਲੋਂ ਤੁਹਾਨੂੰ ਕੁਛ ਪਿਆਰ ਨਾਲ ਗੱਲ ਕੀਤੀ ਗਈ ਕਿ ਤੁਹਾਨੂੰ ਥੈਂਕਸ ਕੀਤਾ ਗਿਆ? ਜੀ ਸਰ, ਸਿਕਿਉਰਿਟੀ ਹੈੱਡ ਸਾਰੇ ਉੱਥੇ ਮੌਜੂਦ ਸੀਗੇ, ਉਹਨਾਂ ਨੇ ਮੈਨੂੰ ਬੜਾ ਸ਼ੁਕਰੀਆ ਅਦਾ ਕੀਤਾ, ਉਹਨਾਂ ਨੇ ਮੈਨੂੰ ਕਾਫੀ ਅੱਛੇ ਅੱਗੇ ਮੇਰੀ ਡਿਗਰੀ ਵਾਸਤੇ ਬਹੁਤ ਅੱਛੇ ਪ੍ਰਪੋਜ਼ਲ ਦਿੱਤੇ ਆ ਜਿਹੜੇ ਮੇਰੇ ਬੜੇ ਹੈਲਪਫੁਲ ਹੋਣਗੇ ਫਿਊਚਰ ਵਿੱਚ। ਸਿਕਿਉਰਿਟੀ ਦੇ ਕਿੰਨੇ ਬੰਦੇ ਸਨ? ਸਿਕਿਉਰਿਟੀ ਦੇ ਬੰਦੇ ਸਰ ਬ੍ਰਿਜ ਉੱਪਰ ਵੀ ਸਨ, ਬ੍ਰਿਜ ਦੇ ਥੱਲੇ ਵੀ ਸਨ, ਲੇਕਿਨ ਗੱਲ ਆਹੀ ਹੈ ਨਾ ਕਿ ਉਹ ਕੁੜੀ ਕਿਸੇ ਨੂੰ ਕੋਲ ਨਹੀਂ ਆਉਂਦੇ ਰਹੀ ਸੀ। ਮੈਂ ਮਨਜੋਤ ਜੀ ਤੁਹਾਨੂੰ ਇੱਥੇ ਰੋਕਾਂਗਾ, ਗੁਰੂ ਸਾਹਿਬ ਨੇ ਸੇਵਾ ਤਾਂ ਲੈਣੀ ਸੀ ਸਿਰਫ ਤੁਹਾਡੇ ਕੋਲੋਂ, ਕਿਉਂਕਿ ਇੰਨੇ ਅਗਰ ਸਿਕਿਉਰਿਟੀ ਵਾਲੇ ਅਗਰ ਉੱਥੇ ਮੌਜੂਦ ਸਨ, ਮਾਫ਼ ਕਰਨਾ, ਕਿਸੇ ਨੇ ਆਪਣੀ ਜ਼ਿੰਦਗੀ ਦਾ ਰਿਸਕ ਨਹੀਂ ਲਿੱਤਾ। ਵੀਡੀਓ ਨੂੰ ਅਗਰ ਤੁਸੀਂ ਦੁਬਾਰਾ ਦੇਖੋ, ਜਿਹੜੀ ਸਾਡੀ ਹੁਣ ਸੋਸ਼ਲ ਮੀਡੀਆ 'ਤੇ, ਫੇਸਬੁੱਕ ਦੇ ਉੱਤੇ ਵੀ ਪੈ ਰਹੀ ਹੈਗੀ ਹੈ ਸਰ ਮਨਜੋਤ ਸਿੰਘ ਦੇ ਇੰਟਰਵਿਊ ਦੇ ਨਾਲ ਨਾਲ, ਤੁਸੀਂ ਦੇਖੋ ਜ਼ਿੰਦਗੀ ਦਾ ਰਿਸਕ ਲੈਣਾ, ਇੱਕ ਇੰਨੀ ਤਕਰੀਬਨ 20-25 ਫੁੱਟ ਹਾਈਟ ਤਕਰੀਬਨ ਹੋਏਗੀ ਮਨਜੋਤ ਜੀ, ਉਸ ਜਗ੍ਹਾ ਦੇ ਉੱਤੇ ਅਗਰ ਉਹ ਕੁੜੀ ਛਾਲ ਮਾਰਦੀ ਹੈ, ਤੁਸੀਂ ਉਹਨੂੰ ਪਕੜਦੇ ਹੋ ਤਾਂ ਐਜ਼ ਏ ਗ੍ਰੈਵਿਟੀ ਵੇਟ ਡਬਲ ਤੋਂ ਵੀ ਜ਼ਿਆਦਾ ਹੋ ਜਾਂਦਾ, ਤੁਹਾਡਾ ਆਪਣਾ ਵੀ ਡਿੱਗਣ ਦਾ ਖਤਰਾ ਸੀ, ਤੁਹਾਡੀ ਆਪਣੀ ਜ਼ਿੰਦਗੀ ਦਾ ਵੀ ਰਿਸਕ ਸੀ, ਤੁਸੀਂ ਆਪਣੀ ਜ਼ਿੰਦਗੀ ਨੂੰ ਰਿਸਕ ਦੇ ਉੱਤੇ ਲੈ ਕੇ ਉਸ ਬੱਚੀ ਦੀ ਜਾਨ ਬਚਾਈਏ, ਕਹੀਏ ਤਾਂ ਤੁਸੀਂ ਪਹਿਲੇ ਖੁਦ ਨੂੰ ਦਾਅ ਦੇ ਉੱਤੇ ਲਾਇਆ। ਮੈਂ ਸਵਾਲ ਇਸ ਕਰਕੇ ਕਹਿ ਰਿਹਾ ਕਿਉਂਕਿ ਸਿਕਿਉਰਿਟੀ ਵਾਲਿਆਂ ਨੇ ਇੰਨੀ ਹਿੰਮਤ ਨਹੀਂ ਕੀਤੀ, ਇਹ ਹਿੰਮਤ ਸਿਰਫ ਤੁਸੀਂ ਕੀਤੀ, ਗੁਰੂ
बहुत अच्छी और मैं कहांगा सुचजे विचार ने साडे इस वीर दे मां प्यो दी बख्शिश कहांगा गुरु साहब दी रहमत असी कहांगे जिस तरीके दे नाल वीडियो वायरल हुई तुसी खुद भी देख रहे होगे फेसबुक दे उते इंस्टाग्राम दे उते हर जगह ते तुहाडी वीडियो वायरल हो रही है जान बचाण वेले या उस तो बाद तुसी सोचिया सी तुसी फेमस हो जाओगे क्योंकि एक सिख हीरो दे तौर दे उते आपां तुहानू ट्रीट करांगे घट्टो घट अगर असी अपनी गल कहीए ते नाले दूसरी गल फकर नाल जिहड़ा मैं कहां कि सब सूरत होण दे नाल नाल ਤੁਸੀਂ ਜਿਹੜਾ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਤੇ ਉਹ ਕਹਿੰਦੇ ਨੇ ਨਾ ਮੱਕੇ ਦੀ ਰੋਟੀ ਤੇ ਸਰਸੋਂ ਦਾ ਸਵਾਗ ਡਬਲ ਐਕਸਟਰਾ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਹ ਚੀਜ਼ ਆਈ ਤੇ ਸਿੱਖੀ ਬਾਰੇ ਕੀ ਤੁਹਾਡੇ ਵਿਚਾਰ ਨੇ ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਜਿਵੇਂ ਮੈਂ ਲਫ਼ਜ਼ ਵਰਤਿਆ ਕਿ ਵੀ ਮੈਂ ਆਪਣੇ ਬੱਚੇ ਦੇ ਐਡਮਿਸ਼ਨ ਦੇ ਲਈ ਵੀ MIT ਔਰ ਸ਼ਾਰਦਾ ਯੂਨੀਵਰਸਿਟੀ ਵਗੈਰਾ 'ਚ ਗਿਆ ਅਸੀਂ ਉੱਥੇ ਦੇ ਸਿੱਖਾਂ ਨੂੰ ਦੇਖਦੇ ਹਾਂ ਟੋਪੀਆਂ ਪਾਈਆਂ ਹੁੰਦੀਆਂ ਨੇ ਤੁਹਾਡੇ ਦਿਲ 'ਚ ਨਹੀਂ ਆਉਂਦਾ ਕਿ ਸਾਡੀ ਅੱਜ ਸਿੱਖੀ ਨਵੀਂ ਜਨਰੇਸ਼ਨ ਕਿੱਥੇ ਜਾ ਰਹੀ ਹੈ ਕਿੱਥੇ ਪਨੀਰੀ ਸਾਡੀ ਆਪਣੇ ਵੀਰਾਂ ਨੂੰ ਆਪਣੇ ਤੋਂ ਨਿੱਕਿਆਂ ਨੂੰ ਮੈਂ ਆਹੀ ਕਹਿਣਾ ਚਾਹੂੰਗਾ ਕਿ ਜੋ ਸਾਡਾ ਧਰਮ ਸਾਨੂੰ ਸਿਖਾਉਂਦਾ ਹੈ ਕੋਈ ਵੀ ਦੁਨੀਆ ਦਾ ਧਰਮ ਉਹ ਕਦੇ ਕੋਈ ਚੀਜ਼ ਗਲਤ ਨਹੀਂ ਸਿਖਾ ਸਕਦਾ ਚਾਹੇ ਹਿੰਦੂ ਹੋਏ ਮੁਸਲਮਾਨ ਹੋਏ ਕ੍ਰਿਸਚੈਨਿਟੀ ਹੋਏ ਹਰ ਧਰਮ ਆਹੀ ਸਿਖਾਉਂਦਾ ਕਿ ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ ਬਾਕੀ ਆਪਣੇ ਸਿੱਖ ਵੀਰਾਂ ਨੂੰ ਮੈਂ ਆਹੀ ਕਹਿਣਾ ਚਾਹੂੰਗਾ ਆਪਣੇ ਕਕਾਰਾਂ ਦੀ ਰਹਿਣੀ ਬਹਿਣੀ ਰੱਖੋ ਆਪਣੀ ਬਾਣੀ ਅਤੇ ਬਾਣੀ ਨਾਲ ਜੁੜੋ ਕਿਉਂਕਿ ਜੋ ਸਾਨੂੰ ਦਸਮ ਪਿਤਾ ਦੇ ਹੁਕਮ ਹਨ ਉਸ ਦੇ ਅਨੁਸਾਰ ਅਗਰ ਅਸੀਂ ਚੱਲੀਏ ਤਾਂ ਸਾਨੂੰ ਬਾਲ ਵਿੰਗਾ ਨਹੀਂ ਕੋਈ ਕਰ ਸਕਦਾ ਸਾਡਾ ਤੁਹਾਡੀ ਕੱਲ੍ਹ ਦੀ ਘਟਨਾ ਹੈਗੀ ਹੈ ਤਾਂ ਉਸ ਤੋਂ ਬਾਅਦ ਤੁਹਾਡੇ ਫਾਦਰ ਸਾਹਿਬ ਆਪਣੇ ਪਰਿਵਾਰ ਦੇ ਨਾਲ ਹਲੇ ਕੋਈ ਮੁਲਾਕਾਤ ਹੋਈ ਹੈ ਹੁਣ ਜਾਂ ਜਾਓਗੇ ਤੁਸੀਂ ਸਰ ਮੁਲਾਕਾਤ ਤਾਂ ਨਹੀਂ ਹੋਈ ਉਹ ਸਭ ਜੰਮੂ ਰਹਿੰਦੇ ਆ ਅਤੇ ਮੈਂ ਫੋਨ 'ਤੇ ਗੱਲਬਾਤ ਕੀ ਲਵ ਸਨ ਉਹਨਾਂ ਦੇ ਉਹ ਸਾਰੇ ਬੜਾ ਪ੍ਰਾਊਡ ਫੀਲ ਕਰ ਰਹੇ ਆ ਮੇਰੇ ਪਿਤਾ ਜੀ ਕਹਿ ਰਹੇ ਸੀਗੇ ਕਿ ਉਹਨਾਂ ਨੂੰ ਬੜੀ ਖੁਸ਼ੀ ਹੈ ਕਿ ਮੈਂ ਇੰਨਾ ਵੱਡਾ ਸਟੈਪ ਚੁੱਕਿਆ ਦਾਦਾ ਜੀ ਮੇਰੇ ਥੋੜ੍ਹਾ ਪਰੇਸ਼ਾਨ ਹੋ ਗਏ ਸੀ ਕਿ ਤੂੰ ਆਪਣੀ ਜ਼ਿੰਦਗੀ ਨੂੰ ਰਿਸਕ 'ਚ ਰੱਖ ਕੇ ਹੁੰਦਾ ਹੀ ਹੈ ਜੀ ਬਜ਼ੁਰਗ ਸੋਚਦੇ ਹੀ ਆ ਸਭ ਕੁਝ ਦੇਖੋ ਜਾਨ ਤਾਂ ਸਾਰਿਆਂ ਦੀ ਜਾਨ ਹੈ ਜੀ ਜੇ ਉਸ ਬੱਚੀ ਦੀ ਜਾਨ ਉਹਦੇ ਪਰਿਵਾਰ ਦੇ ਲਈ ਕੀਮਤੀ ਹੈ ਅਤੇ ਸਾਡੇ ਵੀਰ ਮਨਜੋਤ ਸਿੰਘ ਦੀ ਜਾਨ ਵੀ ਜਿਹੜੀ ਹੈ ਉਹਨਾਂ ਦੇ ਪਰਿਵਾਰ ਲਈ ਵੀ ਹੁਣ ਤਾਂ ਅਸੀਂ ਕਹੀਏ ਕਿ ਸਾਡੀ ਕੌਮ ਦੇ ਲਈ ਇਹ ਬੜੇ ਕੀਮਤੀ ਹੋ ਗਏ ਨੇ ਕਿਉਂਕਿ ਸਿੱਖ ਆਈਕਨ ਮਾਫ਼ ਕਰਨਾ ਸਾਡੀ ਅੱਜ ਕੱਲ੍ਹ ਦੀ ਜਨਰੇਸ਼ਨ ਪੰਜਾਬੀ ਹੀਰੋਜ਼ ਜਿਨ੍ਹਾਂ ਦੇ ਕੰਨਾਂ 'ਚ ਵਾਲੀਆਂ ਹੁੰਦੀਆਂ ਨੇ ਦਾੜੀਆਂ ਕੱਟੀਆਂ ਹੁੰਦੀਆਂ ਨੇ ਸਿਰ ਦੇ ਉੱਤੇ ਵਾਲ ਨਹੀਂ ਹੁੰਦੇ ਉਹਨਾਂ ਨੂੰ ਆਪਣਾ ਹੀਰੋ ਬਣਾ ਲੈਂਦੀਆਂ ਨੇ ਜ਼ਰੂਰਤ ਹੈਗੀ ਇਹੋ ਜਿਹੇ ਵੀਰਾਂ ਨੂੰ ਜਿਹੜੇ ਸਭ ਸੂਰਤ ਵੀ ਹੈਗੇ ਨੇ ਔਰ ਲੋਕਾਂ ਦੀ ਜਾਨ ਬਚਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੁਰਮਤਿ ਦੀ ਸਾਨੂੰ ਜਿਹੜੀ ਦਸਮ ਪਿਤਾ ਦੀ ਬਾਣੀ ਹੈ ਉਹਦੀ ਰਹਿਮਤ ਦਾ ਜਿਹੜਾ ਬੜਾ ਵੱਡਾ ਐਗਜ਼ਾਮਪਲ ਦਿੰਦੇ ਨੇ ਸਾਡੇ ਸਿੱਖ ਆਈਕੋਨ ਇਹੋ ਜਿਹੇ ਹੀਰੋ ਹੈਗੇ ਨੇ ਅਤੇ ਅਗਰ ਅਸੀਂ ਇਸ ਘਟਨਾ ਦੀ ਗੱਲ ਕਰੀਏ ਤੁਸੀਂ ਅੱਜ ਸਰਦਾਰ ਮਨਜੀਤ ਸਿੰਘ ਜੀਕੇ ਦੇ ਆਫਿਸ ਵਿੱਚ ਆਏ ਹੋ ਅੱਜ ਉਹਨਾਂ ਨੇ ਤੁਹਾਨੂੰ ਸਨਮਾਨਿਤ ਕੀਤਾ ਹੈ ਅਤੇ ਤੁਹਾਡਾ ਇਹਨਾਂ ਨਾਲ ਕਿਵੇਂ ਕੰਟੈਕਟ ਹੋਇਆ ਸਰ ਮੈਨੂੰ ਇਹਨਾਂ ਦਾ ਪਹਿਲੇ ਤਾਂ ਸਵੇਰੇ ਮੈਨੂੰ ਇੱਕ ਵੀਡੀਓ ਇਹਨਾਂ ਨੇ ਮੇਰਾ ਸ਼ੇਅਰ ਕੀਤਾ ਉਹ ਦੇਖ ਕੇ ਮੈਂ ਵੀਡੀਓ ਪਰ ਕਮੈਂਟ ਕੀਤਾ ਸ਼ੁਕਰੀਆ ਦਾ ਵੀ ਕੀਤਾ ਇਹਨਾਂ ਦਾ ਅਤੇ ਮਨਪ੍ਰੀਤ ਸਿੰਘ ਜੀ ਸਾਡੇ ਮੇਰੇ ਕੁਛ ਖਾਸ ਫਰੈਂਡ ਨੇ ਉਹ ਮਨਜੀਤ ਸਿੰਘ ਜੀਕੇ ਹੋਰਾਂ ਦੇ ਨਾਲ ਰਹਿੰਦੇ ਆ ਅਤੇ ਉਹਨਾਂ ਦਾ ਮੈਨੂੰ ਸਵੇਰੇ ਫੋਨ ਆਇਆ ਕਿ ਜੀਕੇ ਸਾਹਿਬ ਮੈਨੂੰ ਬੁਲਾਉਣਾ ਚਾਹੁੰਦੇ ਆ ਅਤੇ ਮੈਂ ਕਿਹਾ ਬਿਲਕੁਲ ਮੈਂ ਆਊਂਗਾ ਅਤੇ ਬਸ ਇਸ ਤਰ੍ਹਾਂ ਹੀ ਸਾਡੀ ਮੁਲਾਕਾਤ ਹੋਈ ਅੱਜ ਸੰਗਤ ਜੀ ਅਸੀਂ ਆਪਣੀ ਇਸ ਰਿਕਾਰਡਿੰਗ ਨੂੰ ਥੋੜ੍ਹੀ ਦੇਰ ਲਈ ਰੋਕਾਂਗੇ ਅਸੀਂ ਸਾਨੂੰ ਸਭ ਤੋਂ ਪਹਿਲੇ ਉਹ ਕਲਿਪਸ ਦਿਖਾਉਂਦੇ ਹਾਂ ਦਫ਼ਤਰ ਦੇ ਵਿਚਕਾਰ ਸਰਦਾਰ ਮਨਜੀਤ ਸਿੰਘ ਜੀ ਕੇ ਨਾਲ ਜੋ ਗੱਲਬਾਤ ਕੀਤੀ ਕੀ ਇਹਨਾਂ ਨੇ ਸਤਿਕਾਰ ਦਿੱਤਾ ਸਰੋਪਾ ਦਿੱਤਾ ਆਓ ਪਹਿਲੇ ਅਸੀਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਦੁਬਾਰਾ ਆਪਾਂ ਮਨਜੋਤ ਸਿੰਘ ਦੇ ਨਾਲ ਜੁੜਦੇ ਹਾਂ ਸਰ ਮਨਤੋਜ ਸਿੰਘ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਅੱਜ ਜੋ ਤੁਸੀਂ ਕਰਕੇ ਵਿਖਾਇਆ ਯੂ ਆਰ ਅ ਯੰਗ ਬੋਏ ਆਫ 23 ਐਂਡ ਯੂ ਹੈਵ ਮੇਡ ਦੀ ਕਮਿਊਨਿਟੀ ਪ੍ਰਾਊਡ ਤੁਸੀਂ ਮੈਂ ਸਮਝਦਾ ਜਿੱਥੇ ਦੇਸ਼ ਨੂੰ ਪ੍ਰਾਊਡ ਫੀਲ ਕਰਾਇਆ ਜਿੱਥੇ ਤੁਸੀਂ ਆਪਣੇ ਮਾਤਾ ਪਿਤਾ ਨੂੰ ਪ੍ਰਾਊਡ ਫੀਲ ਕਰਾਇਆ ਆਪਣੇ ਇੰਸਟੀਟਿਊਸ਼ਨ ਨੂੰ ਪ੍ਰਾਊਡ ਫੀਲ ਕਰਾਇਆ ਉੱਥੇ ਤੁਸੀਂ ਸਿੱਖ ਕੌਮ ਨੂੰ ਪ੍ਰਾਊਡ ਫੀਲ ਕਰਾਇਆ ਅਤੇ ਅਸੀਂ ਸਾਰਿਆਂ ਨੇ ਉਹ ਵੀਡੀਓ ਦੇਖੀ ਹੈ ਜਦੋਂ ਤੁਸੀਂ ਮੈਂ ਸਮਝਦਾ ਵਾਂ ਕਿ ਇਹ ਸਾਰੀ ਹਾਲਾਤ ਜਦੋਂ ਹੋ ਰਹੇ ਸੀ ਤੁਸੀਂ ਉਸ ਵੇਲੇ ਕਿਹੜੀ ਜਗ੍ਹਾ ਸੀਗੇ ਸਰ ਮੈਂ ਫੋਰਥ ਫਲੋਰ 'ਤੇ ਸੀ ਉਸੀ ਬਿਲਡਿੰਗ ਦੇ ਉੱਥੋਂ ਮੈਂ ਖਿੜਕੀ 'ਚੋਂ ਦੇਖਿਆ ਉਹ ਕੁੜੀ ਬਿਲਕੁਲ ਐਚ 'ਤੇ ਬੈਠੀ ਹੋਈ ਹੈ ਅਤੇ ਮੈਂ ਉੱਥੋਂ ਭੱਜ ਕੇ ਫਿਰ ਥੱਲੇ ਗਿਆ ਫਸਟ ਫਲੋਰ ਉਸ ਪੁੱਲ ਦੇ ਉੱਪਰ ਉੱਥੇ ਜਾ ਕੇ ਫਿਰ ਮੈਂ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਕੁੜੀ ਕਿਸੇ ਨਾਲ ਗੱਲ ਨਹੀਂ ਕਰ ਰਹੀ ਸੀ ਇੱਦਾਂ ਕਹਿ ਰਹੀ ਸੀ ਕਿ ਮੇਰੇ ਲਾਗੇ ਕੋਈ ਆਏਗਾ ਤਾਂ ਮੈਂ ਜੰਪ ਕਰ ਦੇ ਅਤੇ ਪਹਿਲੇ ਤਾਂ ਅਸੀਂ ਸਾਰੇ ਜਿੰਨੇ ਉੱਥੇ ਖੜ੍ਹੇ ਸੀ ਕੋਸ਼ਿਸ਼ ਕਰ ਰਹੇ ਸੀ ਕਿ ਉਹ ਗੱਲ ਕਰੇ ਸਾਡੇ ਨਾਲ ਅਤੇ ਫਿਰ ਕਈ ਲੋਕਾਂ ਨੇ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਧੀਰੇ ਧੀਰੇ ਉਹ ਥੋੜ੍ਹੇ ਕੰਫਰਟ ਜ਼ੋਨ ਹੀ ਚਾਹੀ ਉਸ ਤੋਂ ਬਾਅਦ ਮੈਂ ਥੱਲੇ ਉਤਰਿਆ ਨਾਲ ਹੀ ਜਿਹੜੀ ਰੇਲਿੰਗ ਤੋਂ ਪਰ ਤੁਹਾਡਾ ਜੀ ਨਹੀਂ ਕੀਤਾ ਕਿ ਉੱਥੇ ਮੈਂ ਦੇਖਿਆ 50-100 ਬੰਦਾ ਵੀਡੀਓ ਬਣਾ ਰਿਹਾ ਕਿ ਤੁਸੀਂ ਵੀਡੀਓ ਬਣਾ ਕੇ ਤਮਾਸ਼ਾ ਦੇਖਦੇ ਮਜ਼ਾ ਕਰਦੇ ਸਰ ਜੀ ਹੁਣ ਵੀਡੀਓ ਬਣਾਉਣ ਅਗਰ ਅਗਰ ਰੁਕ ਜਾਂਦੇ ਤਾਂ ਉਹਨੂੰ ਬਚਾਉਣਾ ਕਿੰਨੇ ਸੀ ਲੇਕਿਨ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਉੱਥੇ ਵੀਡੀਓ ਬਣਾ ਰਹੇ ਸੀ ਅਗਰ ਉਹਨਾਂ ਨੇ ਥੋੜ੍ਹਾ ਪਹਿਲੇ ਉਦਮ ਕੀਤਾ ਹੁੰਦਾ ਤਾਂ ਸ਼ਾਇਦ ਉਹ ਪਹਿਲੇ ਬਚ ਜਾਂਦੀ ਲੇਕਿਨ ਲੋਕ ਉੱਥੇ ਵੀਡੀਓ ਖੜ ਕੇ ਵੀਡੀਓ ਬਣਾ ਰਿਹਾ ਹੈ ਵੇਟ ਕਰ ਰਿਹਾ ਉਹ ਕਦੋਂ ਛਾਲ ਮਾਰੂਗੀ ਕਦੋਂ ਥੱਲੇ ਡਿੱਗਦੀ ਹੈ ਫਿਰ ਉਸਨੂੰ ਲਾਈਕ ਕਰਨ ਆਪਣੇ ਲਾਈਕ ਵਧਾਉਣ ਵਾਸਤੇ ਆਹ ਚੀਜ਼ ਬਹੁਤ ਗਲਤ ਹੈ ਅੱਜ ਕੱਲ੍ਹ ਦੀ ਕਮਿਊਨਿਟੀ 'ਚ ਮੈਂ ਇਹੀ ਚਾਹੁੰਦਾ ਕਿ ਜਿਹੜਾ ਵੀ ਬੰਦਾ ਅਗਰ ਕਦੇ ਵੀ ਕੋਈ ਐਸੀ ਘਟਨਾ ਹੁੰਦੀ ਹੈ ਤਾਂ ਪਲੀਜ਼ ਪਹਿਲੇ ਚੜ੍ਹ ਕੇ ਹੈਲਪ ਕਰੋ
ਉਸ ਤੋਂ ਬਾਅਦ ਅਗਰ ਵੀਡੀਓ ਬਣਾਉਣ ਦਾ ਕੋਈ ਮੌਕਾ ਮਿਲਦਾ ਤਾਂ ਵੀਡੀਓ ਬਣਾਓ। ਤੇ ਜਦੋਂ ਤੁਸੀਂ ਪੁਲ ਤੋਂ ਤੁਸੀਂ ਵੀ ਥੱਲੇ ਉਤਰੇ ਤੇ ਕੁੜੀ ਨੇ ਨੋਟਿਸ ਕੀਤਾ ਸੀ ਤੁਹਾਨੂੰ? ਹਾਂਜੀ ਸਰ, ਕੁੜੀ ਨੇ ਮੈਨੂੰ ਨੋਟਿਸ ਕੀਤਾ, ਜਿੱਦਾਂ ਉਹਨੇ ਮੈਨੂੰ ਦੇਖਿਆ ਤੇ ਉਹਨੇ ਮੈਨੂੰ ਇਸ਼ਾਰਾ ਵੀ ਕਰਤਾ ਕਿ ਮੇਰੇ ਕੋਲ ਨਹੀਂ ਆਉਣਾ ਬਿਲਕੁਲ ਵੀ, ਲੇਕਿਨ ਮੈਂ ਉਹਨੂੰ ਉੱਥੋਂ ਥੋੜ੍ਹਾ ਜਿਹਾ ਅਹਿਸਾਸ ਦਿਲਾਇਆ ਕਿ ਮੈਂ ਤੇਰੇ ਕੋਲ ਨਹੀਂ ਆ ਰਿਹਾ। ਮੈਨੂੰ ਦੂਰੋਂ ਹੀ ਕਿਹਾ ਮੈਂ ਨਹੀਂ ਆਊਂਗਾ ਉੱਥੇ, ਤੂੰ ਉੱਥੇ ਹੀ ਬੈਠ। ਤੂੰ ਮੈਨੂੰ ਬਸ ਗੱਲ ਦੱਸ ਹੋਇਆ ਕੀ ਹੈ, ਲੇਕਿਨ ਉਹ ਕੁੜੀ ਕੁਛ ਕਹਿ ਨਹੀਂ ਰਹੀ ਸੀ, ਬਸ ਉਹ ਆਪਣਾ ਸਿਰ ਹਿਲਾਉਂਦੀ ਸੀ, ਕੁਛ ਵੀ ਨਹੀਂ ਕਹਿੰਦੀ ਸੀ। ਅਤੇ ਮੌਕਾ ਦੇਖ ਕੇ ਬਸ ਜਿੱਦਾਂ ਉਸ ਕੁੜੀ ਦੀ ਨਜ਼ਰ ਮੇਰੇ ਉੱਪਰ ਹਟੀ ਤਾਂ ਮੈਂ ਥੋੜ੍ਹਾ ਫੁਰਤੀ ਨਾਲ ਉਹਦੇ ਕੋਲ ਜਾ ਕੇ ਉਹਦੀ ਬਾਂਹ ਫੜ ਲਈ ਸੀ, ਲੇਕਿਨ ਉਹਨੇ ਜੰਪ ਕਰ ਚੁੱਕੀ ਸੀ ਉਸ ਟਾਈਮ। ਮੈਂ ਜਦੋਂ ਵੀਡੀਓ ਦੇਖੀ ਹੈ ਕਿ ਕੁੜੀ ਨੇ ਦੂਜੇ ਪਾਸੇ ਦੇਖਿਆ ਔਰ ਤੁਸੀਂ ਇੱਧਰੋਂ ਦੌੜੇ ਹੋ। ਹਾਂਜੀ ਸਰ। ਔਰ ਮੈਂ ਸਮਝਦਾ ਕਿ ਸੈਕਿੰਡ ਦਾ ਸ਼ਾਇਦ ਮੈਂ ਕਹਿ ਸਕਦਾ ਕਿ 50ਵਾਂ ਹਿੱਸਾ ਹੋਏਗਾ ਜਦੋਂ ਤੁਸੀਂ ਉਹਦੀ ਬਾਂਹ ਫੜਦੀ। ਬਿਲਕੁਲ। ਔਰ ਸਭ ਤੋਂ ਵੱਡੀ ਗੱਲ, ਕਿਉਂਕਿ ਮੈਂ ਸਮਝਦਾ ਵਾਂ ਕਿ ਜਿਸ ਜਗ੍ਹਾ ਤੋਂ ਜੰਪ ਮਾਰ ਰਹੀ ਹੈ, ਔਰ ਜਿਹੜੇ ਫਿਜ਼ਿਕਸ ਦੇ ਸਟੂਡੈਂਟ ਹੋਣਗੇ ਉਹਨਾਂ ਨੂੰ ਪਤਾ ਕਿ ਜਦੋਂ ਵੇਟ ਥੱਲੇ ਨੂੰ ਜਾਂਦਾ ਉਹ ਕਿੰਨੀ ਸਪੀਡ ਤੇ ਜਾਂਦਾ ਹੈ, ਔਰ ਤੁਸੀਂ ਬਾਂਹ ਫੜੀ ਤਾਂ ਤੁਸੀਂ ਵੀ ਤੇ ਨਾਲ ਉਹਦੇ ਉਲਟ ਕੇ ਥੱਲੇ ਜਾ ਸਕਦੇ ਸੀਗੇ, ਤੁਹਾਡੇ ਮਨ 'ਚ ਡਰ ਜਾਂ ਖੌਫ ਨਹੀਂ ਆਇਆ? ਸਰ ਪਹਿਲੇ ਖੜੇ ਹੋ ਕੇ ਤਾਂ ਮੈਂ ਉੱਥੇ ਆਹੀ ਸੋਚ ਰਿਹਾ ਸੀ ਕਿ ਮੈਨੂੰ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਲੇਕਿਨ ਉੱਥੇ ਜਿੱਧਰ ਉਹ ਬੈਠੀ ਸੀ ਉੱਥੇ ਕੁਝ ਫੁੱਟ ਇੱਕ ਜਗ੍ਹਾ ਸੀ ਜਿੱਥੇ ਮੈਂ ਆਪਣਾ ਪੈਰ ਫਸਾ ਕੇ ਉਹਦਾ ਹੱਥ ਫੜਿਆ, ਉੱਥੇ ਅਗਰ ਮੈਂ ਪੈਰ ਨਾ ਫਸਾਉਂਦਾ ਤਾਂ ਸ਼ਾਇਦ ਮੈਂ ਵੀ ਥੱਲੇ ਜਾ ਵੱਜਣਾ ਸੀ। ਓਕੇ, ਤੋ ਦੂਜੀ ਗੱਲ, ਇਹ ਸਾਰਾ ਕੁਝ ਸ਼ਾਰਦਾ ਯੂਨੀਵਰਸਿਟੀ ਦੇ ਅੰਦਰ ਹੋਇਆ? ਹਾਂਜੀ ਸਰ। ਜਿੱਥੇ ਬੀਟੈਕ ਦੇ ਕੋਰਸਿਸ ਨੇ, ਜਿੱਥੇ ਡਾਕਟਰੀ ਦੇ ਕੋਰਸਿਸ ਨੇ, ਤੇ ਉਹ ਕੁੜੀ ਉੱਥੋਂ ਦੀ ਸਟੂਡੈਂਟ ਹੈ, ਕੌਣ ਹੈ? ਨਹੀਂ ਨਹੀਂ ਸਰ, ਉਹ ਸਟੂਡੈਂਟ ਨਹੀਂ ਸੀ, ਉਹ ਸ਼ਾਰਦਾ ਹੋਸਪਿਟਲ ਵਿੱਚੋਂ ਹੀ ਬਾਹਰ ਆਈ ਸੀ ਵਾਰਡ 'ਚ, ਹੁਣ ਕੁਝ ਕਹਿ ਰਿਹਾ ਕਿ ਉਹ ਉੱਥੇ ਦੀ ਐਡਮਿਟ ਸੀ ਜਾਂ ਉਸਦੀ ਮਦਰ ਐਡਮਿਟ ਸੀ, ਉਹ ਮੈਨੂੰ ਕੋਈ ਆਈਡੀਆ ਨਹੀਂ। ਤੇ ਜਿਹੜਾ ਤੁਹਾਡੀ ਉੱਥੇ ਯੂਨੀਵਰਸਿਟੀ ਹੈਗੀ ਸੀਗੀ, ਤੁਸੀਂ ਉਸੇ ਯੂਨੀਵਰਸਿਟੀ 'ਚ ਹੀ ਪੜ੍ਹਾਈ ਕਰਦੇ? ਹਾਂਜੀ ਸਰ। ਤੇ ਇਹ ਤੁਹਾਨੂੰ ਕੁਛ ਲੱਗਾ ਕੁੜੀ ਨਾਲ ਕੋਈ ਗੱਲਬਾਤ ਉਹਦੇ ਪੇਰੈਂਟਸ ਨਾਲ, ਜਾਂ ਉਹਨਾਂ ਨੇ ਥੈਂਕਸ ਕੀਤਾ ਹੋਵੇ, ਜਾਂ ਕੁੜੀ ਦੀ ਕੋਈ ਮੈਂਟਲੀ ਡਿਸਟਰਬ ਸੀ, ਜਾਂ ਉਸ ਕਿਸ ਕਿਸਮ ਦੀ ਪ੍ਰੋਬਲਮ ਸੀ, ਉਹ ਚੀਜ਼ ਕੁਛ ਤਕਲੀਫ ਦੱਸੀ? ਮੈਨੂੰ ਕੁਛ ਲੋਕ ਕਹਿ ਰਹੇ ਸੀ ਹਸਪੀਟਲ ਦੇ ਕਿ ਆ ਕੁੜੀ ਥੋੜੀ ਮੈਂਟਲੀ ਡਿਸਟਰਬ ਹੈ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਬਸ ਸ਼ੁਕਰੀਆ ਅਦਾ ਕੀਤਾ ਤੇ ਮੈਂ ਉੱਥੋਂ ਨਿਕਲ ਗਿਆ, ਕਿਉਂਕਿ ਮੈਂ ਆਪਣੀ ਕਲਾਸ ਲਈ ਜਾਣਾ ਸੀ ਅੱਗੇ, ਇਸ ਕਰਕੇ ਮੈਂ ਉੱਥੇ ਰੁਕਿਆ ਨਹੀਂ। ਮੈਂ ਸਮਝਦਾ ਕਿ ਇੱਕ ਤਾਂ ਤੁਹਾਨੂੰ ਮਜ਼ਾ ਆ ਰਿਹਾ ਦੇਖ ਕੇ, 23 ਸਾਲ ਦੀ ਉਮਰ 'ਚ ਦਾੜਾ ਪ੍ਰਕਾਸ਼ ਹੈ, ਪੂਰਨ ਗੁਰਸਿੱਖ ਹੋ ਤੁਸੀਂ, ਔਰ ਮੈਂ ਸਮਝਦਾ ਕਿ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਐਸੇ ਸੰਸਕਾਰ ਦਿੱਤੇ ਨੇ ਕਿ ਦਸਮ ਗੁਰੂ ਦੇ ਸਿੱਖ ਹੋ ਕੇ ਗੁਰੂ ਨਾਨਕ ਪਾਤਸ਼ਾਹ ਦੇ 550 ਸਾਲਾਂ 'ਤੇ ਤੁਸੀਂ ਅੱਜ ਉਹ ਕਰ ਵਿਖਾਇਆ ਜੋ ਗੁਰੂਆਂ ਨੇ ਸਾਨੂੰ ਆਖਿਆ ਸੀਗਾ। ਮੈਂ ਇਹ ਸੋਚਦਾ ਵਾਂ ਕਿ ਤੁਹਾਡੇ ਅੱਜ ਮਾਤਾ ਪਿਤਾ ਕਿੱਦਾਂ ਮਹਿਸੂਸ ਕਰ ਰਹੇ ਹੋਣਗੇ, ਕੀ ਕਰਦੇ ਨੇ ਫਾਦਰ ਤੁਹਾਡੇ? ਫਾਦਰ ਮੇਰੇ ਜੀ ਗੌਰਮੈਂਟ ਜੋਬ ਕਰਦੇ, ਗੌਰਮੈਂਟ ਇੰਪਲੋਏ। ਮਦਰ ਮੇਰੀ, ਸਾਡਾ ਆਪਣਾ ਸਕੂਲ ਹੈਗਾ, ਉੱਥੇ ਪ੍ਰਿੰਸੀਪਲ ਨੇ, ਆਪਣੀ ਸਕੂਲ ਚਲਾਉਂਦੇ, 10th ਕਲਾਸ ਦਾ ਕੋਈ ਸਕੂਲ। ਓਕੇ, ਔਰ ਕੀ ਕਹਿੰਦੇ ਨੇ, ਤੁਸੀਂ ਕੋਈ ਸੁਨੇਹਾ ਅੱਜ ਲੋਕਾਂ ਨੂੰ ਦੇਣਾ ਚਾਹੋਗੇ ਕਿ ਜਦੋਂ ਕੋਈ ਐਸੀ ਹਾਲਾਤ ਦੇਖੋ ਉਸ ਵੇਲੇ ਤੁਸੀਂ ਕੀ ਕਰਨਾ ਚਾਹੀਦਾ ਤੁਹਾਨੂੰ? ਦੇਖੋ ਜੀ, ਸਿੱਖਾਂ ਨੂੰ ਅਤੇ ਬਾਕੀ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਦੋਂ ਵੀ ਕਿੱਦਾਂ ਦਾ ਕੋਈ ਇੱਦਾਂ ਦਾ ਕੋਈ ਬੰਦਾ ਹਾਲਾਤ ਕਿਧਰੇ ਵੀ, ਤਾਂ ਪਲੀਜ਼ ਵੱਧ ਚੜ੍ਹ ਕੇ ਉੱਥੇ ਹੈਲਪ ਕਰਨ ਦੀ ਕੋਸ਼ਿਸ਼ ਕਰੋ। ਇੱਦਾਂ ਵੀਡੀਓ ਨਾ ਬਣਾਓ ਇੱਕ ਦੂਜੇ ਦੀ, ਵੀਡੀਓ ਬਣਾ ਕੇ ਆਪਣੇ ਸ਼ੇਅਰ ਵਧਾਉਣੇ, ਆਪਣੇ ਲਾਈਕ ਵਧਾਉਣੇ, ਇੱਦਾਂ ਨਾਲ ਕੁਛ ਨਹੀਂ ਮਿਲਣਾ। ਬਸ ਇੱਕ ਦੂਜੇ ਨੂੰ, ਇੱਦਾਂ ਤੋਂ ਮੈਂ ਕਰੂੰਗਾ, ਇੱਕ ਦੂਜੇ ਦੀ ਮਦਦ ਕਰੋ, ਇੱਕ ਦੂਜੇ ਨਾਲ ਮਦਦ ਕਰਕੇ ਇੱਕ ਦੂਜੇ ਨਾਲ ਹੈਲਪ ਕਰੋ, ਹੈਲਪ ਕਰਨ ਨਾਲ ਹੀ ਸਾਰਿਆਂ ਦਾ ਸਹੀ ਵਸੀਲਾ ਹੋਊਗਾ। ਅਤੇ ਸਿੱਖਾਂ ਨੂੰ ਮੈਂ ਇਹੀ ਕਹੂੰਗਾ, ਆਪਣੇ ਵੀਰਾਂ ਨੂੰ, ਨੌਜਵਾਨ ਵੀਰਾਂ ਨੂੰ, ਕਿ ਨਸ਼ੇ ਪੱਤਿਆਂ ਤੋਂ ਦੂਰ ਰਹੋ ਅਤੇ ਬਾਕੀ ਪਾਣੀ ਦੇ ਬਾਣੇ ਨਾਲ ਜੁੜੋ। ਔਰ ਮੈਂ ਸਮਝਦਾ ਕਿ ਜੋ ਤੁਸੀਂ ਅੱਜ ਕੀਤਾ ਇਸ ਨੂੰ ਦੁਨੀਆ ਦੇਖ ਰਹੀ ਹੈ, ਔਰ ਤੁਹਾਨੂੰ ਨਹੀਂ ਪਤਾ ਕਿ ਤੁਹਾਨੂੰ ਕਿਹੜੇ ਕਿਹੜੇ ਬੰਦਿਆਂ ਨੇ ਹੁਣ ਬੁਲਾਉਣਾ ਹੈ, ਤੁਹਾਨੂੰ ਸਨਮਾਨਿਤ ਕਰਨਾ ਹੈ, ਔਰ ਤੁਹਾਡੀ ਖਾਹਿਸ਼ ਹੈ ਕਿ ਤੁਸੀਂ IAS ਜਾਣਾ ਚਾਹੁੰਦੇ ਹੋ ਜਾਂ RB ਜਾਣਾ ਚਾਹੁੰਦੇ ਹੋ। ਮੈਂ ਆਪਣੇ ਵੱਲੋਂ, ਆਪਣੇ ਮਿੱਤਰਾਂ ਵੱਲੋਂ ਇਹ ਤੁਹਾਨੂੰ ਆਸ਼ਵਾਸਨ ਦਵਾਉਣਾ ਕਿ IAS ਦੀ ਤੁਸੀਂ ਜਿਹੜੀ ਵੀ ਅਕੈਡਮੀ 'ਚ ਜਾਣਾ ਚਾਹੋ, ਜਿਹੜੀ ਫੀਸ ਤੁਹਾਡੀ ਲੱਗਦੀ ਹੋਏਗੀ ਉਹਦਾ ਜ਼ਿੰਮਾ ਅਸੀਂ ਚੁੱਕਾਂਗੇ। ਔਰ ਮੈਂ ਚਾਹਾਂਗਾ ਕਿ ਤੇਰੇ ਜਿਹਾ ਗੁਰਸਿੱਖ ਬੱਚਾ ਅਗਰ IAS ਬਣੇ, ਔਰ ਜਿਹਦੇ ਵਿੱਚ ਐਸਾ ਜਜ਼ਬਾ ਹੋਵੇ ਕਿ ਆਪਣੀ ਜਾਨ 'ਤੇ ਖੇਡ ਕੇ ਤੂੰ ਕਿਸੇ ਬੱਚੀ ਦੀ ਜਾਨ ਬਚਾਤੀ, ਜਿਹੜੀ ਬੱਚੀ ਦਾ ਨਹੀਂ ਕੋਈ ਰਿਸ਼ਤੇਦਾਰ ਨਹੀਂ, ਕੋਈ ਨੇੜੇ ਨਹੀਂ, ਕੋਈ ਪਾਸੇ ਨਹੀਂ, ਹਰੇਕ ਬੰਦਾ ਉੱਥੇ ਤਮਾਸ਼ ਵੀ ਨਹੀਂ ਕਰ ਰਿਹਾ ਸੀਗਾ, ਲੇਕਿਨ ਤੂੰ ਗੁਰੂ ਦਾ ਸਿੱਖ ਬਣ ਕੇ ਨਿਤਰਿਆ, ਅਤੇ ਮੈਂ ਸਮਝਦਾ ਕਿ ਅੱਜ ਅਸੀਂ ਸਾਰੇ ਪ੍ਰਾਊਡ ਫੀਲ ਕਰਦੇ ਹਾਂ। ਔਰ ਤੁਹਾਡੇ ਵਾਸਤੇ ਸਪੈਸ਼ਲ ਖੋਲ੍ਹੋ ਜੀ, ਇਹਨੂੰ ਇਹਨੂੰ ਖੋਲ੍ਹਣ ਦੇ ਮੁੰਡੇ ਨੂੰ ਮਿਠਾਈ ਲੈ ਕੇ ਆਏ ਨੇ, ਮਿਠਾਈ ਖਾਂਦੇ ਹਾਂ। ਇਹ ਇਸ ਚੀਜ਼ ਦੀ ਮਿਠਾਈ ਹੈ ਕਿ ਇਸ ਬੱਚੇ ਨੇ ਪੂਰੀ ਕੌਮ ਦਾ ਨਾਮ ਰੋਸ਼ਨ ਕੀਤਾ। ਲੈ ਬੇਟੇ, ਗੁਰੂ ਨੇ ਤੈਨੂੰ ਹਿੰਮਤ ਬਖਸ਼ੀ ਹੈ, ਔਰ ਮੈਂ ਤੇਰੇ ਨਾਲ ਹੱਥ ਮਿਲਾ ਰਿਹਾ ਤੇ ਮੈਂ ਸਮਝ ਸਕਦਾ ਕਿ ਤੇਰੇ ਚ ਕਿੰਨੀ ਜਾਨ ਹੈ, ਤੂੰ ਕਿਵੇਂ ਉਸ ਬੱਚੀ ਨੂੰ ਫੜ ਲਿਆ, ਨਹੀਂ ਤਾਂ ਬੱਚੀ ਦਾ ਵੇਟ ਘੱਟੋ ਘੱਟ 50-60 ਕਿਲੋ ਹੋਏਗਾ।
ਤੇ 50-60 ਕਿਲੋ ਵੇਟ ਮੂਵਿੰਗ ਨੂੰ ਰੋਕ ਲੈਣਾ ਔਰ ਹਵਾ ਦੇ ਵਿੱਚ ਫੜ ਲੈਣਾ ਇਹਦਾ ਮਤਲਬ ਹੈ ਕਿ ਉਹਦਾ ਵੇਟ ਉਸ ਵੇਲੇ 100 ਕਿਲੋ ਦੇ ਕਰੀਬ ਹੋਏਗਾ ਜਦੋਂ ਤੂੰ ਉਸ ਨੂੰ ਵਾਪਸ ਖਿੱਚ ਲਿਆ ਔਰ ਸ਼ਾਬਾਸ਼ ਉਹਨਾਂ ਦੀ ਵੀ ਕਿ ਜਿਹੜੇ ਤੇਰੇ ਨਾਲ ਦੂਜੇ ਬੱਚੇ ਆਏ ਔਰ ਜਿਨ੍ਹਾਂ ਨੇ ਆ ਕੇ ਇਹ ਸਾਰੀ ਚੀਜ਼ ਕੀਤੀ रूबरू दिखाईए ते हुण साडे नाल सरदार मनजीत सिंह जी के जी भी जुड़ चुके ने ते दुबारा मनजोत सिंह भी जुड़ चुके ने दोनों नाल फतेह दी सांझ पाने भी जी वाहेगुरु जी खालसा वाहेगुरु जी की फतेह ਮਨਜੀਤ ਸਿੰਘ ਜੀ ਮੇਰਾ ਪਹਿਲਾ ਸਵਾਲ ਤੁਹਾਡੇ ਤੋਂ ਹੈਗਾ ਕਿ ਅੱਜ ਤੁਸੀਂ ਉਚੇਚਾ ਤੌਰ ਦੇ ਉੱਤੇ ਸਪੈਸ਼ਲੀ ਵੈਸੇ ਤਾਂ ਤੁਹਾਡੇ ਆਫਿਸ ਅਸੀਂ ਹਮੇਸ਼ਾ ਪ੍ਰੈਸ ਕਾਨਫਰੰਸ ਦੇ ਲਈ ਆਉਂਦੇ ਸੀ ਅੱਜ ਉਚੇਚੇ ਤੌਰ ਦੇ ਉੱਤੇ ਇੱਕ ਸਿੱਖ ਆਈਕਨ ਮੈਂ ਲਫ਼ਜ਼ ਵਰਤਾਂਗਾ ਆਪਣੇ ਇਸ ਭਰਾ ਦੇ ਲਈ ਕਿਉਂਕਿ ਬੜੀ ਵੀਡੀਓਜ਼ ਬੜੀ ਦੁਨੀਆ ਸ਼ੇਅਰ ਕਰਦੀ ਹੈਗੀ ਹੈ ਮਗਰ ਸਾਬਤ ਸੂਰਤ ਸਿੱਖਾਂ ਨੂੰ ਜਿਨ੍ਹਾਂ ਨੇ ਹਕੀਕਤ ਵਿੱਚ ਉਹ ਬਹਾਦਰੀ ਦਾ ਕੰਮ ਕੀਤਾ ਹੈ ਕਿ ਜਿਨ੍ਹਾਂ ਦਾ ਸਤਿਕਾਰ ਕਰਨਾ ਬਣਦਾ ਸੀ ਅੱਜ ਉਹ ਸਤਿਕਾਰ ਤੁਸੀਂ ਕੀਤਾ ਨਾਲ ਇਹਨਾਂ ਦੀ ਫੀਸ ਦੀ ਜ਼ਿੰਮੇਵਾਰੀ ਵੀ ਚੁੱਕੀ ਹੈ ਕੀ ਕਹੋਗੇ ਮੈਂ ਸਮਝਦਾ ਕਿ ਜਦੋਂ ਮੈਂ ਅੱਜ ਵੀਡੀਓ ਦੇਖੀ ਔਰ ਮੇਰੀ ਫੇਸਬੁੱਕ ਤੇ ਸ਼ੇਅਰ ਕੀਤੀ ਗਈ ਮੈਂ ਉਦੋਂ ਸੋਚਿਆ ਮੈਂ ਕਿਹਾ ਕਮਾਲ ਕਰਤੀ ਹੈ ਸਰਦਾਰ ਬੱਚੇ ਨੇ ਕਿਉਂਕਿ ਜਿਹੜੀ ਮੈਂ ਵੀਡੀਓ ਦੇਖੀ ਉਹ ਸਾਹਮਣੀ ਬਿਲਡਿੰਗ 'ਚੋਂ ਕੋਈ ਖਿੜਕੀ 'ਚੋਂ ਫੈਮਲੀ ਬਣਾ ਰਹੀ ਸੀਗੀ ਔਰ ਥੱਲੇ ਏਡੀ ਭੀੜ ਖੜੀ ਉੱਪਰ ਏਡੀ ਭੀੜ ਖੜੀ ਔਰ ਸਾਰੇ ਵੀਡੀਓ ਬਣਾ ਰਹੇ ਨੇ ਇਹ ਗੁਰੂ ਕਾ ਸਿੱਖ ਇਕੱਲਾ ਹੀ ਨਿਤਰਿਆ ਦਸਮ ਗੁਰੂ ਦਾ ਸਿੱਖ ਜਿਹੜਾ ਉੱਥੇ ਫਰਿਸ਼ਤਾ ਬਣ ਕੇ ਗਿਆ ਉਸ ਬੱਚੀ ਦੀ ਜਾਨ ਬਚਾਈ ਇਸਨੇ ਇਹ ਬਹੁਤ ਘੱਟ ਲੋਕਾਂ ਦਾ ਹੁੰਦਾ ਔਰ ਫਿਰ ਤੁਹਾਡੇ ਕੋਲ ਟਾਈਮ ਕਿੱਥੇ ਸੀ ਸੋਚਣ ਦਾ ਔਰ ਫਰੈਕਸ਼ਨ ਆਫ ਦ ਸਕਿੰਟ ਤੁਸੀਂ ਸੋਚਦੇ ਹੋ ਔਰ ਫਿਰ ਜਿਸ ਤਰੀਕੇ ਨਾਲ ਉਹ ਕੁੜੀ ਨੇ ਛਾਲ ਮਾਰੀ ਉਹ ਹਵਾ 'ਚ ਸੀ ਜਦੋਂ ਇਹਨਾਂ ਦੀ ਬਾਂਹ ਫੜੀ ਉਦੋਂ ਤੁਸੀਂ ਦੇਖੋ ਕਿ ਜਿਵੇਂ ਫਿਜ਼ਿਕਸ ਦਾ ਲਾਅ ਹੈ ਕਿ ਉਹ ਗ੍ਰੈਵਿਟੀ ਇਨਟੂ ਸਪੀਡ ਵੈਲੋਸਿਟੀ ਉਹਦੀ ਦੇਖੋ ਉਹਦਾ ਵੇਟ 100 ਕਿਲੋ ਤੋਂ ਉੱਤੇ ਹੋ ਗਿਆ ਹੋਣਾ ਭਾਵੇਂ ਉਹ ਆਪ 55 ਕਿਲੋ ਦੀ ਸੀਗੀ ਇਸ ਬੱਚੇ ਨੇ ਹਵਾ 'ਚੋਂ ਵੇਟ ਫੜਿਆ ਇਹ ਆਪ ਵੀ ਉਹਦੇ ਨਾਲ ਉਹਦੇ ਵੇਟ ਨਾਲ ਥੱਲੇ ਜਾ ਸਕਦਾ ਸੀ ਪਰ ਗੁਰੂ ਨੇ ਇਹਨੂੰ ਰੱਖਿਆ ਉਹ ਬੱਚੀ ਨੂੰ ਰੱਖਿਆ ਔਰ ਮੈਂ ਸਮਝਦਾ ਇਹਨੇ ਜਿੱਥੇ ਆਪਣੇ ਮਾਂ ਪਿਓ ਨੂੰ ਪ੍ਰਾਊਡ ਫੀਲ ਕਰਾਇਆ ਹੈ ਉੱਥੇ ਮੁਲਕ ਨੂੰ ਕਰਾਇਆ ਉੱਥੇ ਸਿੱਖ ਕੌਮ ਨੂੰ ਖਾਸ ਤੌਰ 'ਤੇ 550 ਸਾਲਾਂ ਗੁਰੂ ਨਾਨਕ ਪਾਤਸ਼ਾਹ ਦਾ ਮਨਾ ਰਹੇ ਹਾਂ ਦਸਮ ਪਿਤਾ ਦਾ 350 ਮਨਾ ਕੇ ਹਟੇ ਹਾਂ ਦੁਨੀਆ ਕਹਿੰਦੀ ਹੈ ਕਿ ਸਿੱਖੋਂ 'ਤੇ ਭਰੋਸਾ ਹੋਣਾ ਚਾਹੀਏ ਉੱਥੇ ਤੁਸੀਂ ਦੇਖੋ ਘੱਟੋ ਘੱਟ 200 ਬੰਦਾ ਖੜ੍ਹਾ ਹੈ 200 'ਚੋਂ ਇੱਕ ਗੁਰੂ ਦਾ ਸਿੱਖ ਹੀ ਨਿਤਰਿਆ ਤਾਂ ਮੈਂ ਇਸ ਬੱਚੇ ਨੂੰ ਸ਼ਾਬਾਸ਼ੀ ਦਿੰਦਾ ਕਿ ਇਸਨੇ ਵਾਕਈ ਉਹ ਕੰਮ ਕਰ ਦਿਖਾਇਆ ਜਿਹਦੇ ਨਾਲ ਸਾਡੀ ਪੱਗ ਉੱਚੀ ਹੋਈ ਹੈ ਔਰ ਆਪ ਕਿੱਡਾ ਸੋਹਣਾ ਸਾਬਤ ਸੂਰਤ ਹੈ ਖੁਸ਼ੀ ਹੋਈ ਮੈਨੂੰ ਵੀ ਇਸ ਨੂੰ ਮਿਲ ਕੇ ਬਿਲਕੁਲ ਮਨਜੀਤ ਸਿੰਘ ਜੀ ਆਪਾਂ ਅਗਰ ਇਸੇ ਨਾਲ ਨਾਲ ਦੂਸਰੀ ਗੱਲ ਨੂੰ ਵੀ ਜੋੜ ਲਈਏ ਕਿਉਂਕਿ 10 ਤੋਂ ਵੱਧ ਭਾਈ ਸਾਹਿਬ ਨੇ ਦੱਸਿਆ ਕਿ ਉੱਥੇ ਸਿਕਿਉਰਿਟੀ ਵਾਲੇ ਸੀ ਮੈਂ ਸਵਾਲ ਮਨਜੋਤ ਸਿੰਘ ਤੋਂ ਵੀ ਇਹੀ ਪੁੱਛਿਆ ਸੀ ਕਿ 10 ਸਿਕਿਉਰਿਟੀ ਵਾਲੇ ਜਿਨ੍ਹਾਂ ਨੂੰ ਮਾਫ਼ ਕਰਨਾ ਤਨਖਾਹ ਹੀ ਇਸੀ ਗੱਲ ਦੀ ਦਿੱਤੀ ਜਾਂਦੀ ਹੈਗੀ ਕਿ ਉਹਨਾਂ ਨੇ ਲੋਕਾਂ ਦੀ ਜਾਨ ਬਚਾਉਣੀ ਹੈ ਸਿਕਿਉਰਿਟੀ ਰੀਜ਼ਨਸ ਦੇ ਹਿਸਾਬ ਨਾਲ ਉਹਨਾਂ ਨੇ ਹਰ ਪਾਸੋਂ ਪੂਰੀ ਪੂਰੀ ਕੇਅਰ ਕਰਨੀ ਸਟੂਡੈਂਟ ਸੀ ਮਗਰ ਆਪਣੀ ਜਾਨ ਤਲੀ 'ਤੇ ਧਰ ਕੇ ਅਗਰ ਅਸੀਂ ਗੁਰਬਾਣੀ ਦੀ ਗੱਲ ਕਰਦੇ ਹਾਂ ਜੋ ਸਾਨੂੰ ਗੁਰੂ ਸਾਹਿਬ ਦਾ ਹੁਕਮ ਹਮੇਸ਼ਾ ਰਿਹਾ ਕਿ ਜੋ ਤੋਂ ਪ੍ਰੇਮ ਖਿਲਣ ਕਾ ਚਾਹੋ ਸਿਰ ਤਰ ਗਲੀ ਤਲੀ ਮਰਿਆਓ ਇਸ ਮਾਰਗ ਪੈਰ ਤਰੀਜੇ ਸਿਰ ਦੀਜੇ ਕਾਂਡਾ ਦੀਜੇ ਉਹਦਾ ਪ੍ਰਤੱਖ ਐਗਜ਼ਾਮਪਲ ਕਿ ਆਪਣੀ ਜ਼ਿੰਦਗੀ ਨੂੰ ਦਾਅ ਦੇ ਉੱਤੇ ਲਾ ਕੇ ਕਿਉਂਕਿ ਇਹ ਵੀ ਡਿੱਗ ਸਕਦੇ ਸਨ ਅਤੇ ਅੱਜ ਤੁਸੀਂ ਕਹਿ ਸਕਦੇ ਕਿ ਤੁਸੀਂ ਇਹਨਾਂ ਦਾ ਸਤਿਕਾਰ ਵੀ ਕੀਤਾ ਹੈਗਾ ਅਤੇ ਇਹਨਾਂ ਦੀ ਫੀਸ ਦੀ ਵੀ ਜਿਹੜੀ ਗੱਲ ਹੈਗੀ ਉਹ ਤੁਸੀਂ ਕੀ ਜ਼ਿੰਮੇਵਾਰੀ ਚੁੱਕੀ ਮੈਂ ਬੱਚੇ ਨੂੰ ਪੁੱਛਿਆ ਤੂੰ ਜ਼ਿੰਦਗੀ 'ਚ ਕੀ ਬਣਨਾ ਚਾਹੁੰਦਾ ਹਾਲੇ 23 ਸਾਲ ਦੀ ਉਮਰ ਹੈ ਬੀਟੈਕ ਕਰ ਰਿਹਾ ਇਨ ਪ੍ਰੋਸੈਸ ਹੈ ਇਹ ਕਹਿੰਦਾ ਜਾਂ ਮੈਂ ਫੌਜ 'ਚ ਜਾਣਾ ਚਾਹੁੰਦਾ ਜਾਂ ਮੈਂ IAS ਦੀ ਟ੍ਰੇਨਿੰਗ ਲੈਣਾ ਚਾਹੁੰਦਾ ਫੌਜ 'ਚ ਜਾਣ ਦੇ ਵਿੱਚ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਬੱਚਾ ਫਿੱਟ ਹੈ ਔਰ ਜੋ ਇਸ ਲਈ ਕੀਤਾ ਮੇਰਾ ਖਿਆਲ ਕਿਸੇ ਮੁਲਕ ਦੀ ਫੌਜ ਵੀ ਇਸ ਨੂੰ ਲੈਣ ਵਾਸਤੇ ਤਿਆਰ ਹੋਏਗੀ IAS ਦੀ ਤਿਆਰੀ ਵਾਸਤੇ ਕਾਫੀ ਫੀਸ ਦੇਣੀ ਪੈਂਦੀ ਹੈ ਮੈਂ ਇਸ ਨੂੰ ਇਹ ਆਸ਼ਵਾਸਨ ਦਿੱਤਾ ਕਿ ਮੈਂ ਆਪਣੇ ਮਿੱਤਰਾਂ ਵੱਲੋਂ ਔਰ ਆਪਣੇ ਵੱਲੋਂ ਤੁਹਾਡੀ ਜਿੰਨੀ ਫੀਸ ਹੋਏਗੀ ਜਿਹੜੀ ਅਕੈਡਮੀ ਤੁਸੀਂ ਚੂਜ਼ ਕਰੋਗੇ ਉਹਦੀ ਫੀਸ ਦੀ ਜ਼ਿੰਮੇਵਾਰੀ ਮੈਂ ਲਵਾਂਗਾ ਉਹਦਾ ਕਾਰਨ ਹੈ ਉਹ ਤਾਂ ਕਾਰਨ ਹੈ ਕਿ ਜੇ ਫੌਜ ਜਾਂਦਾ ਤਾਂ ਮੁਲਕ ਦੀ ਸਰਹੱਦਾਂ 'ਤੇ ਸਾਡੀ ਰੱਖਿਆ ਕਰੇਗਾ ਔਰ ਜੇ IAS ਬਣਦਾ ਮੈਂ ਚਾਹਾਂਗਾ IAS ਬਣੇ ਉਹ ਤਾਂ ਕਾਰਨ ਹੈ IAS ਉਹ ਲੌਬੀ ਹੈ ਉਹ ਐਡਮਿਨਿਸਟ੍ਰੇਟਿਵ ਸਰਵਿਸ ਹੈ ਜਿੱਥੇ ਮੁਲਕ ਦੇ ਕਾਨੂੰਨ ਬਣਦੇ ਨੇ ਪੋਲਿਸੀਜ਼ ਬਣਦੀ ਨੇ ਅੱਜ ਉੱਥੇ ਪੱਗਾਂ ਨਾਲ ਕੋਈ ਨਹੀਂ ਗਾ ਬਿਹਾਰ ਦੇ ਵਿੱਚ ਹੁਣ ਸੁਪਰ 60 ਪਿਕਚਰ ਬਣੀ ਹੈ ਸੁਪਰ 30 ਮੈਂ ਸਮਝਦਾ ਵਾਂ ਕਿ ਇੱਕ ਬੰਦਾ 30 ਬਿਹਾਰ ਦੇ ਗਰੀਬ ਬੱਚਿਆਂ ਨੂੰ IAS ਬਣਾ ਰਿਹਾ ਸਾਡੀ ਕੌਮ 'ਚ ਕਮੀ ਹੈ ਕਿਤੇ ਇਹ ਕਮੀ ਸਾਡੇ ਵੱਲੋਂ ਵੀ ਸਮਝ ਲਓ ਅਤੇ ਪਰਿਵਾਰਾਂ ਵੱਲੋਂ ਵੀ ਸਮਝ ਲਓ ਕਿ ਅਸੀਂ ਐਜੂਕੇਸ਼ਨ ਨੂੰ ਅਹਿਮੀਅਤ ਹੀ ਨਹੀਂ ਦਿੰਦੇ ਅੱਜ ਦੀ ਡੇਟ 'ਚ ਵੀ ਹਰ ਮਹੀਨੇ ਹਰ ਸਾਲ 30 ਬੱਚੇ ਉਹ IAS ਬਣਾਉਂਦਾ ਗਰੀਬ ਘਰਾਂ ਦੇ ਸਿੱਖ ਬੱਚੇ ਕਿਉਂ ਨਾ ਬਣਨ ਅੱਜ ਸਾਡੇ ਕੋਲ ਵੱਡੀਆਂ ਕੁਰਸੀਆਂ ਦੇ ਉੱਤੇ ਤੁਸੀਂ ਦੇਖੋ ਸਿੱਖ ਘਟਦੇ ਜਾ ਰਹੇ ਨੇ ਪੁਰਾਣੇ ਜ਼ਮਾਨੇ 'ਚ ਜਿਹੜੇ IAS ਬਣ ਕੇ ਬਣ ਗਏ ਇਸ ਬੱਚੇ ਨੇ ਜਦੋਂ ਇੱਛਾ ਜਿਤਾਈ ਮੈਂ ਬਹੁਤ ਖੁਸ਼ ਹੋਇਆ ਔਰ ਮੈਂ ਸੋਚਦਾ ਵਾਂ ਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਬੱਚਾ IAS ਬਣਨਾ ਚਾਹੀਦਾ ਮਨਜੋਤ ਸਿੰਘ ਜੀ ਜਿਸ ਤਰੀਕੇ ਨਾਲ ਸਰ ਮਨਜੀਤ ਸਿੰਘ ਜੀ ਨੇ ਤੁਹਾਡੀ ਫੀਸ ਦੀ ਜ਼ਿੰਮੇਵਾਰੀ ਦੀ ਗੱਲ ਕੀਤੀ ਹੈ ਅੱਖੇ ਤੁਹਾਡੇ ਫਾਦਰ ਸਾਹਿਬ ਤੁਹਾਡੇ ਪਰਿਵਾਰ ਨੇ ਵੀ ਤੁਹਾਡੇ ਬਾਰੇ ਕੁਝ ਸੋਚਿਆ ਹੋਏਗਾ ਤੁਸੀਂ ਫਿਊਚਰ ਦੀ ਪਲੈਨਿੰਗ ਕੀ ਕੀਤੀ ਆਰਮੀ ਦੀ ਗੱਲ ਅਸੀਂ ਸੁਣ ਲਈ ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਸਰ ਮਨਜੀਤ ਸਿੰਘ ਜੀ ਨੇ ਤੁਹਾਡੇ ਪਰਿਵਾਰ ਨੇ ਤੁਹਾਡੇ ਬਾਰੇ ਕੀ ਸੋਚਿਆ ਕਿ ਤੁਸੀਂ ਫਿਊਚਰ 'ਚ ਕੀ ਪਰਿਵਾਰ ਦਾ ਜੀ ਹਮੇਸ਼ਾ ਸਪੋਰਟ ਰਿਹਾ ਮੈਨੂੰ ਮੇਰੇ ਮਾਤਾ ਪਿਤਾ ਨੇ ਬਹੁਤ ਸਪੋਰਟ ਕੀਤਾ
ऐसा टाइम भी आया मेरे ऊपर जदों मैनू बहुत ज़्यादा लोड़ पै गई सी अपने माँ प्या की, क्योंकि मेरे कदे नंबर अच्छे ना आन, तो उस टाइम भी कदे ऐसे नहीं हुए कि उन्होंने डांटिया फिटकारिया, लेकिन उन्होंने हमेशा सपोर्ट रखी है। वो भी आही चाहते हैं कि आईएएस ही बनना चाहते हैं। मैं उन्होंने जब दस मैं आईएएस बनना चाहता तो मेरे पिता जी ने कहा कि जरूर बन, तो मैं आईएएस ही पक्का। मनजीत सिंह जी, मैं सवाल तुहाडे तो पुछांगा, जिवें भाई साहब ने साहब मनजोत सिंह ने भी गल की आईएएस अफसर की, आईपीएस अफसर की गल करिए, हकीकत गल है साढ़े इन्ने सारे खालसा स्कूल्स ने, खालसा कॉलेज ने, या अगर असं पंजाबियों की गल कर लिए, सिखा की गल कर लिए, एक ना टिपिकल मैंटैलिटी साढ़े सिखा की बन चुकी है कि जो काम प्यो का है पुत्र ने उही काम करना। अगर प्यो की दुकान है तो पुत्र को कहा जाता है कि करेगा तू पढ़ के, तू दुकान के उत्ते बह के गला ही संभालना है। सानू लगता नहीं तुहानू कि इस चीज़ के उत्ते सानू बाहर आना चाहिए है, क्योंकि माफ करना जो भी सिखा के नाल कोई भी इत्थे नैगेटिव गल आती है तो साढ़े सारे दिल ही आती है कि काश फैसला लैने वाली पोच के उत्ते अगर कोई पग आला, कोई अमृतधारी सिख होता तो शायद सिखा के हक की गल होंगी। अज के दौर के अंदर जिथे कितने ना कि एक एंटी सिख मैंटैलिटी चलती है, इस गल तो तुम भी मनोगे, आने वाली जनरेशन को सानू अफसरशाही जिन्होंने अभी कहने एडमिनिस्ट्रेशन लैवल उत्ते आईएएस और आईपीएस अफसरी के नाल सानू जोड़ना चाहिए। 100% जोड़ना चाहिए। तो देखो बच्चे ने चॉइस दी है मैं आर्मी या आईएएस, तो मैं आईएएस क्यों प्रैफर कर रहा वहाँ, क्योंकि जिहड़ी गल तुसी कह रहे हो कि असी उत्थे नहीं पहुँचते, और अज ये बच्चा तुसी इनू आईकॉन क्या, मैं भी यदा सेव किया नंबर इनू आईकॉन करके किया, मनजोत सिंह आईकॉन लिखा, मैं सिख आईकॉन लिखा, वो दा कारण है, वो दा कारण यह है कि अज साडे बच्चे भी देखण कि असी आईएएस च पहुँचीए। फिर दूजी गल, मैनू इस ते विश्वास क्यों है, देखो हरेक चीज़ नू ना बरीकी नाल देखिया करो, ये बच्चा चौथे फ्लोर तो छेवें फ्लोर ते जा रहा है अपने बच्चों इंजॉय करने वास्ते, नाश्ता करने वास्ते, दोपहर का लंच का टाइम होएगा, जिहड़ा भी वक्त सीगा, एक खिड़की जो देखता कि थले को कन्फ्यूजन है, कोई कड़मस पिया होया, ए भी मजे ना उतो वीडियो बना सकता सी, या उपर चढ़ जाता चल असी की लेना देना, असी ये की लेना देना, उत्थे ऑलरेडी 250-250 बंदा खड़ा, किसी के मन च नहीं आ रहा। यह बच्चा उतरदा चौथे फ्लोर तो दूजे फ्लोर पर आता, उस ब्रिज पर पहुँचता, उस ब्रिज तो फिर छज्जे ते छलांग मारदा, फिर उस घड़ी की वेट करता कि किस वेले मैं उस कुड़ी नूं हथ पा सकदा वा। मैं समझदा वा कि जो इसने हिम्मत दिखाई है, जो इसने कमिटमेंट दिखाई है, ये बच्चा जरूर असी नहीं बना सकते, इहदी मेहनत नूं बना सकती, लेकिन इहनूं गुरु का आशीर्वाद चाहिए, गुरु का आशीर्वाद सी ते इहने काम कीता, ये आप नहीं कर सकता सीगा। मन लगता आने वाले समय च ये जरूर सितारा बन के मुल्क वास्ते कौम वास्ते चमकेगा। बिल्कुल जी, सितारा तो मनजोत सिंह बन ही चुके ने जी, गुरु साहब ने बना ही दिता है। बाकी रही आईएएस अफसर की बनन की गल, तो असं भी उम्मीद करांगे, तो एक गल आप जाते आते आप जरूर करांगे। बिल्कुल मैं जान तो पहले मैं मनजोत सिंह नूं एक सवाल मैं जरूर पूछांगा। मनजोत सिंह जी, मैं सवाल वैसे ऑलरेडी अगे दोबारा पूछ चुका हूँ, मनजीत सिंह जी के भी बैठे ने, दोबारा असं जुड़े अगे हाँ। साड़ी अजकल की जनरेशन साबत सूरत सिखी तो कितने ना कितने मुड़कर होंगी जा रही है। अगर असं यूनिवर्सिटीज़ की गल करते हैं, असं देखने कि बच्चों के जुड़े पिछे हो गए हैं, टोपियां हो गई ने, वाल कटा लिया गए ने, की तुहानू लगता है अजकल दे बच्चों नू, इस तुहाडी वीडियो से मैं एग्जाम्पल दे आंगा, तुहाडे कोल ही सवाल पूछ रहा और तुहाडा ही एग्जाम्पल दे रहा कि साबत सूरत सिख हुंदा जो तुसीं एक एग्जाम्पल क्रिएट किया, साडी ओह जनरेशन जिहड़ी सानू देख रही है, जो पतित पुणे वाल या सो कार्ड साडे पंजाबी हीरो ते पंजाबी हीरोइना नू देख देख के बड़ी खुश होंदी है, फख्र महसूस करती है। अज उहनां नू फख्र होना चाहिए कि गुरु का साबत सूरत सिख ने वह मिसाल कायम की हैगी है। की कहोगे अपनी जनरेशन? अजकल दी जनरेशन दी थिंकिंग जो है वह आही है कि दाढ़ी मुछा पग नाल शायद उन्हों का रोब घटता है, लेकिन मैं आही कहना चाहूँगा कि जिन्हें मेरी यूनिवर्सिटी के बाहर के स्टूडेंट है, इंटरनेशनल स्टूडेंट, और जो मेरी दाढ़ी देखते हैं, मेरी मुछा देखते हैं, मेरी पग देखते, वो हमेशा एप्रीशिएट करते हैं इस चीज़ को। तो मैं आही कहना चाहूँगा कि पुरातन सिंघा का अगर असी जीवन देखिए, वो बाणी बाना वो जिहड़ी ताकत उन्हां ही सी, अगर असी वो जीवन ध्या लीए अपनी जिंदगी, अगर वो जीवन जीन की असी कोशिश करिए, तो सिख धर्म में कदे किसी को कदे मार नहीं पै सकती। अपने वीरां नूं मैं आही कहना चाहूँगा, बाणी बाणे नाल जुड़ो, अमृत वेले उठो, सिमरन का साथ रखो, बस होर कुछ नहीं है, जिंदगी तुहाड़ी सफल होनी ही होनी है। बड़ी जल्दी तुहाडी वीडियो जिहड़ी सिख चैनल दे राही पूरे वर्ल्ड ही शेयर हो जाएगी, तुसी हले तक अपने परिवार नूं नहीं मिले, अपने रिश्तेदारां नूं नहीं मिले, मगर साडी वीडियो शायद तुहाडे परिवार कोल तुहाडे तों भी पहले पहुंचेगी। कैमरे वल तुसी अगर देखो तो कि तुहानूं पूरा परिवार देख रहा, अपनी फैमिली नूं, अपने रिश्तेदारां नूं की कहोगे? बस आही कहना चाहूँगा जी कि मिलदे हां, जम्मू आके पार्टी वगैरह करूँगा जिहड़ी मंग रहे हैं मैनूं, मेरे कोल बार बार।
ਬਿਲਕੁਲ ਸੰਗਤ ਜੀ, ਬੜਾ ਫਕਰ ਮਹਿਸੂਸ ਹੁੰਦਾ ਸਾਡੇ ਇਹੋ ਜਿਹੇ ਬੱਚਿਆਂ ਦੇ, ਇਹੋ ਜਿਹੇ ਭਰਾਵਾਂ ਦੇ ਨਾਲ ਮਾਣ ਮਹਿਸੂਸ ਹੁੰਦਾ ਹੈਗਾ ਕਿ ਸਾਬਤ ਸੂਰਤ ਸਿੱਖ ਹੋ ਕੇ ਇੱਕ ਸਿੱਖ ਆਈਕੋਨ ਦਾ ਫਰਜ਼ ਜੋ ਅਦਾ ਕੀਤਾ ਹੈਗਾ, ਕਿਉਂਕਿ ਇਹ ਕੰਮ ਕਰਨ ਵੇਲੇ ਇਹਨਾਂ ਨੇ ਵੀ ਨਹੀਂ ਸੋਚਿਆ ਸੀ ਕਿ ਇੰਨੇ ਵੱਡੇ ਲੈਵਲ ਦੇ ਉੱਤੇ ਇਸ ਗੱਲ ਨੂੰ ਇੰਨੀ ਮਸ਼ਹੂਰੀ ਮਿਲੇਗੀ। ਔਰ ਮਾਫ਼ ਕਰਨਾ, ਮਸ਼ਹੂਰੀ ਵਾਸਤੇ ਸਾਡੇ ਇਸ ਵੀਰ ਨੇ ਕੰਮ ਨਹੀਂ ਕੀਤਾ ਹੈਗਾ, ਕੰਮ ਕੀਤਾ ਸੀ ਉਸ ਗੁਰੂ ਦਾ ਆਦੇਸ਼ ਕਹਿ ਲਈਏ, ਗੁਰੂ ਦਾ ਹੁਕਮ ਕਹਿ ਲਈਏ ਕਿ ਇੱਕ ਬੱਚੀ ਦੀ ਜਾਨ ਬਚਾਈ, ਨਾ ਧਰਮ ਵੇਖਿਆ, ਨਾ ਉਮਰ ਵੇਖੀ, ਨਾ ਚਿਹਰਾ ਦੇਖਿਆ, ਗੁਰੂ ਵਾਲੀ ਸੋਚ ਕਿ ਆਪਾਂ ਕਿਸੇ ਦੀ ਬਾਂਹ ਫੜਨੀ ਹੈਗੀ ਹੈ। ਸਿੱਖ ਚੈਨਲ ਸਿੱਖ ਕੌਮ ਦੀ ਜੁੜੀ ਹਰ ਖਬਰ ਨੂੰ ਸਭ ਤੋਂ ਪਹਿਲੇ ਲੈ ਕੇ ਆਉਂਦਾ ਹੈਗਾ, ਅਤੇ ਅੱਜ ਅਸੀਂ ਸਰਦਾਰ ਮਨਦੀਪ ਸਿੰਘ ਦੇ ਨਾਲ ਅਤੇ ਸਰ ਮਨਜੀਤ ਸਿੰਘ ਜੀ ਕੇ ਦੇ ਆਫਿਸ ਦੇ ਅੰਦਰ ਇਹਨਾਂ ਦਾ ਅੱਜ ਇੰਟਰਵਿਊ ਕੀਤਾ ਹੈਗਾ, ਅਤੇ ਉਮੀਦ ਕਰਾਂਗੇ ਆਉਣ ਵਾਲੇ ਦਿਨਾਂ 'ਚ ਇਹੋ ਜਿਹੇ ਹੋਰ ਵੀਰਾਂ ਨੂੰ, ਹੋਰ ਭੈਣਾਂ ਨੂੰ ਲੈ ਕੇ ਆਪਾਂ ਸਿੱਖ ਚੈਨਲ ਦੇ ਉੱਤੇ ਹਾਜ਼ਰ ਹੋਵਾਂਗੇ। ਲੈਂਦੇ ਹਾਂ ਦੋਨਾਂ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।